सारे पिंड च ढोल वज जांदे घरे बाद च पता लगदा ओ गल साडे नाल होई है मैनू तां पता ही नहीं सी अंदर ही अंदर इह एडिया एडिया चालां चली जांदे ने बोल पिया कर जी जू तो मूह च है नहीं सुख ना तेन तो मैं जी ना कि साहब जी कह दा मुंडा मैं कितने तोरना मुंडा कलेस का मारा टल गया होर मुंडे नूं कितने तोरना मैं बिना गल तो हुण आजू अद्धे पौने घंटे च खेत बैठा होऊगा अद्धे घंटे दे विच विच मुंडा उरे होना चाहीदा असल तां फोन ला के कह हुणी आवे हुणी सद कमाल करी जांदी आ तूं फोन लाउण नूं दस की हुक लैत गया आजू आथण नूं घरे आथन का की मतलब होया जो मैं कहा सी भी जाना नहीं कितने खेतों ने की लैन जाना सी इत्थे रहना सी उन्हें अज तोरता चक के मूँह पर आज कित्थे है तू जग्गे कोले आया शेरा करे यार तेनू पता ही है फिर अपना तो हाँ जंग लग रही है पूरी जच के हिस्सा ले लै तू भी बच्चा लै तेरे टंड नाल फिर कड़ा हट जू है ये चली जाऊ कम तू आ जा ठीक आ जा की आदा ओ जग्गे ने खड़ा लिया उत्थे खेत गल्ली लग रहे ने कहना बापू मैं आना कोई नहीं किन्ने टाइम तक आऊ गल्लां देख करदी किन्ने टाइम च आऊ किन्ने टाइम नु गाहा हो नौकरी ते गएगा वी बजे टाइम ते आऊगा ओए उत्थे कोई ना कोई टक्कर जांदा बंदा खड़ जांदा इत्थे घरे तै कराउणागा आजूगा तो कहता उहनू मैं आजूगा दा मतलब नहीं मैनू तू आए दस भी किन्ने टाइम नु मुंडा घरे आऊगा मुंडा तां जिन्ने टाइम नु आऊगा आऊगा तैनू हुण फिर पक्का टाइम ही दसां दिखावां टाइम पीस क सर जू मेरी गल सुन लो मार के केनी जी मैं सिर पाड़ दूं रहन दे तू टल जा अज घरे भी नहीं हैगा आंढ गुआंढ भी कम लगे होने सारे किसी ने छड़ाउणा भी नहीं मेरी आई गल सुन तू छड़ाउण दी गल छड तू मैनू मार ही दे मेरी गल इक सुन ला ध्यान नाल चिट्ठी लिख के धरी पई है धरी भी इहो थां लगू भी उह पुलिस दे हथ विचे तेरा नाम है विचे तेरी भैण दा नाम है तू देखी सही दोने उत्थे इकट्ठे जी ला लिओ चंगा ओ चिट्ठियां भी उन्हां दीआं पास आउंदीआं ने जिन्हें कितने बोलना कटिया हो सारे पिंड नूं पता है तू कही जी मार रहा चिट्ठिया वाली आ पिंड पुंड नहीं उत्थे सुनदा हैगा तू देखदा जाई तू ला हथ हुण फिर ओए हथ लाउण नूं तां इन्ना टाइम तां मैं लाउंदा नहीं हुण तां 70 जोड़े मारे हुंदे ओह मुंडा हथ बन के गया मेरे मूहरे कहिंदा बापू तैनूं कहिंदा ना सौ लगे मेरी कहिंदा जे मेरी मां दे हथ भी लाया मैं उहदीआं गल्लां ते पूरा उतरदा तू रहण दे टल जा तूं की टल जा मैं बैबता ने सोडे च नाले ओह मुंडा जा रलिया होया हैगा तिन्ने जीआं ने एका घर रखिया नाल ओह रला रखिया कड्डो वड्डी सीबो मारी डिंपल नूं ला के फोन पुछदी आं मैं जे उत्थे गया होइना ने कड़ीसे मैं पाऊं समझदे की ने आपदे आप नूं मैनूं जानदे ही नहीं गुस्सा मुंडा टलिया नहीं है सोहरी जाके हटिया कल मैं बथेरा रोकिया सी ना जाई ना जाई मेरे उत्तों दी होके गया फिर देख ਉਹ ਲੈ ਮਾਂ ਤੂੰ ਤਾਂ ਉਹੀ ਕਹੀ ਜਾਨੀ ਹੈ ਮੈਂ ਕਦੋਂ ਗਿਆ ਸੌਰੀ ਬੇਵੀਰ ਤੂੰ ਉੱਥੇ ਹੀ ਗਿਆ ਸੀ ਤੂੰ ਕੋਈ ਖੇਤ ਨਹੀਂ ਗਿਆ ਕਿਤੇ ਹੋਰ ਨਹੀਂ ਗਿਆ ਇੰਨਾ ਹਨੇਰਾ ਕਰਕੇ ਆਇਆ ਤੂੰ ਉੱਥੋਂ ਹੀ ਆਇਆ ਸਹੁਰਿਆਂ ਤੋਂ ਆਇਆ ਮੰਨ ਚਾਹੇ ਨਾ ਮੰਨ ਤੈਨੂੰ ਕਿਹੜਾ ਕੰਜਰ ਕਹਿੰਦਾ ਮਾਂ ਵੀ ਮੈਂ ਸੌਰੀ ਗਿਆ ਸੀਗਾ ਆ ਤੇਰਾ ਪਿਓ ਕੰਜਰ ਕਹਿੰਦਾ ਉਹਨੇ ਦੱਸਿਆ ਮੈਨੂੰ ਉਹ ਲੈ ਇਹ ਵੀ ਚੱਕਮਾ ਚੁੱਲ੍ਹਾ ਹੈਗਾ ਉਹਦੀ ਦੱਸ ਕੇ ਹਟਿਆ ਫਿਰ ਤੈਨੂੰ ਹੈ ਆ ਆਉਂਦਾ ਤੁਰਿਆ ਲਾਰੀ ਤੜਕੀ ਜੰਗ ਕੋਈ ਰੋਟੀ ਦੀ ਨਹੀਂ ਕੋਈ ਪਾਣੀ ਦੀ ਨਹੀਂ ਉਹ ਜਾ ਕੇ ਮਸ਼ੀਨ ਵਾਲਿਆਂ ਕੋਲੇ ਗੇੜਾ ਮਾਰਿਆ ਭਾਈ ਤੜਕੇ ਦਾ ਬੈਠਾ ਮੈਂ ਤੂੰ ਵੀ ਗੌਰ ਕਰ ਲਿਆ ਕਰ ਚਾਰ ਮਨ ਦਾਣੇ ਨੇ ਇਕੱਠੇ ਕਰ ਲੈ ਉਹ ਬਾਪੂ ਮਸ਼ੀਨ ਵਾਲਿਆਂ ਕੋਲੇ ਤਾਂ ਮੈਂ ਫੇਰ ਹੀ ਜਾਊਂਗਾ ਜੇ ਆਪਣੇ ਘਰੋਂ ਆ ਕੰਜਰ ਕਲੇਸ਼ ਨਿਬੜੂ ਤੂੰ ਲੈ ਦੱਸ ਵੀ ਦਿੱਤਾ ਮਾਂ ਨੂੰ ਮੈਂ ਕੀ ਦੱਸਿਆ ਆ ਪੁੱਛ ਲੈ ਇਹਨੂੰ ਕੀ ਦੱਸਿਆ ਹੈਗਾ ਕੀ ਦੱਸਦਾ ਮੈਂ ਤੈਨੂੰ ਕੀ ਦੱਸਿਆ ਵੀ ਸਭਰੀ ਗਿਆ ਸੀ ਮੁੰਡਾ ਹੋਰ ਅੱਛਾ ਤੇ ਤੂੰ ਐਂ ਕਹਤਾ ਵੀ ਮੈਂ ਗਿਆ ਸੀ ਹੈ ਤੇ ਹੋਰ ਫਿਰ ਹੁਣ ਕੀ ਕਾਮ ਹੈ ਉਹ ਇਹਦੀਆਂ ਗੱਲਾਂ 'ਚ ਆ ਜਾਣਾ ਤੂੰ ਤੈਨੂੰ ਪਤਾ ਸੱਤ ਪੱਤਲਾਂ ਦੀ ਤਾਰੂ ਹੈ ਇਹ ਜਦੋਂ ਦੋਵੇਂ ਪਿਓ ਪੁੱਤਰ ਡੋਡ ਪਟ ਜਾਂਦੇ ਫਿਰ ਮੈਂ ਤਾਂ ਬਥੇਰਾ ਮਨਾ ਦਾ ਮੈਂ ਆਪੀ ਲੈਣੀ ਆਂਗੀ ਇੰਨਾ ਢੰਗ ਤਰੀਕਾ ਤਾਂ ਮੈਨੂੰ ਹੈਗਾ ਮਨਾਉਣ ਦਾ ਹਾਂ ਉਹ ਦੇਖ ਲੈ ਲਾ ਓਏ ਇਹ ਸਾਰਾ ਦਿਨ ਕਿੱਥੇ ਕੌਣ ਜਾਂਦਾ ਕਿੱਥੋਂ ਕੋਈ ਆਉਂਦਾ
पल पल दी बिड़क रख दिया कोई घरे काम देख लिया कर फिर हाँ चोरियां कर करके ना चिर कर ओ चल मां मेरी गल सुन देख उन्हां दे क्लेश पिया पिया सी अगले ने मेरा वधिया इज्जत मान कीता हैगा गया दा ते उत्थे वधिया मैनू अगले ने विचाले बिठाया सारी गलबात कीती है तां गया सी मैं किहड़ा कोई ऊई गया सी उत्थे बिठाया तैनू विचाले उत्थे मुर्गे रहिंदे के खवाए होणगे उत्थे थाणे च कचहरियां च घड़ीसिया होवेगा नाल होर तैनू कोई ओला मुर्गे दा ओ आप नहीं खांदे मैनू की खवा देणगे बेचारे ओ सारी दुनिया एक पासे हो जाए कल एक पासे रहो चल की करिए मेरी गल सुन बापू इत्थे घरे बैठे दा भल्लड़ा गई आ जा आपां कोई कम करिए खेत चल गए नहीं मेरी गल सुनो मेरा तो इंज ही करता भी मैं टल जा चार दिन जा तो मैं उसकी पेकी ला के आऊँ जा मैं उसकी भैन को जाऊँ मैं तो कितने ना कि जाऊंगी मां कणक बढ़नी है हूं नहीं कितने जाना है मेरी गल सुनो उन्होंने कंपाइन वाले ने अपने छी का टाइम दिता रोटियां पका के उदू बाद जो मर्जी डंडे फड़ लिए तो गाह नहीं गाना रोटियां पका दे डंडे चकदा कुटन पैंदा ठीक है पुत कोई ना तू आता जा ले ओ तेरी मां नु भी दस तू हुण उत्थे ही बैठा मैं है देख सॉरी कामली ना होवे तां कोई ना तू आ जा सी करदे आ पुत तेरी चंगा ले अमन दा फोन सीगा की कहंदा ओदा वर्दी वर्दी पाई आउंदे आ तुसी तैयारी करो ले होर ले चल दा तेनू कदों दी डीकदी सी जकड़े आए कर तू तेल पा ले मैं फिर बारे कौले ते तेल चोरूंगी पहला ओ बहम करदी अमन तेल तूल दा खड़ा लै तेल चो दी ओ मां कानू बहम कर दी नी पुत बहम नहीं हुंदे हे शगल हुंदा गा चल हुण तू दोवें पुत करी जानागा हां ले चल चंगा सांझ हो जा बीमार हो जेंगी आ जा इधर कर तू स्कूल दी एक बारी चल आ गई चला आ जा पुत्ता जा बस सॉरी है होना उत्ते तनी चढ़ाउनी ओ नहीं चढ़दी ओदे नाल निकल चंदा केवे मेरी मां पुत मैं तां आही देनु डीक दी सी सच्ची तेनू ऐ देख के ना मेरा तज कालजा ठर गया ती ए सारी मेहनत तेरी है मां तेरे करके आज मैं इत्थे आई हां ओ तेरा दा कालजा ठर गया लोकां दा भांबड़ निकले पया शरीकां दे बे शरीकां दे केड़ा भी राज भांबड़ निकले उन्हां दे तां सदा ही निकलदे आ चल आपा शरीका तो की लेना मामा मेरे मां दे चेहरे ते आज खुशी है मैनू यही काफी है बस सही गल आ पुत अमन वाली सोहनी लगी जानी है अच्छा मामी तैनू ले जानी हथ कड़ी ला के ओ ले जा मेरा खेड़ा सुनाए तो ओ टिक जा कर मामा देख ले इनू तो मौका मिलना चाहिएगा चल आ जाओ अंदर आ जाओ आ जाओ पुत्र एक तो गर्मी बहुत ज्यादा हुई पी है ना गर्मी तो पुत हुन इको लत बाड़ी हो पानी दे सही गल ले आ मामी पानी डिंपल का भी जी नहीं लगता हूं घरे लगता कली है भाभी ओनू कोई बुला है मगर ला लगे चल कोई गल नहीं सरपंच आया ਨਾ ਹੁਣ ਤਾਂ ਆਇਆ ਨਹੀਂ ਹੈਗਾ ਮੈਂ ਤਾਂ ਕਿ ਤੇਰੇ ਆਈ ਤੂੰ ਸੱਦੂ ਪੁੱਤ ਹਾਂ ਹਾਂ ਉਦੋਂ ਮੈਨੂੰ ਤਾਂ ਫੋਨ ਆਇਆ ਸੀਗਾ ਸਰਪੰਚ ਚਾਚੇ ਦਾ ਉਹ ਕਹਿੰਦਾ ਭਾਈ ਮੈਂ ਆਉਂਗਾ ਮੈਂ ਉਹਨੂੰ ਆਖਿਆ ਸੀ ਮੈਂ ਕਿਹਾ ਸ਼ਾਮ ਜੀ ਨੂੰ ਆ ਜੀ ਉਹ ਕਾਗਜ਼ ਲੈ ਕੇ ਗਿਆ ਸੀ ਨਾ ਕੱਲ ਉਹ ਕਹਿੰਦਾ ਸੀ ਮੈਂ ਪਤਾ ਕਰਕੇ ਆਇਆ ਭਾਈ ਆ ਕੇ ਘਰੇ ਗੱਲ ਕਰ ਦਾਂਗਾ ਨਾ ਤੁਹਾਡੇ ਨਾਲ
ਮੈਂ ਉਹਨੂੰ ਆਖਿਆ ਸੀ ਮੈਂ ਕਿਹਾ ਸਾਨੂੰ ਤਾਂ ਪਤਾ ਹੀ ਹੈ ਚਾਚਾ ਬਾਕੀ ਕੋਈ ਗੱਲ ਨਹੀਂ ਤੂੰ ਪਤਾ ਕਰ ਲਈ ਆਹੋ ਵੀ ਸਾਨੂੰ ਤਾਂ ਬਾਈ ਪਤਾ ਹੀ ਹੈ ਵੀ ਕਿਹਨੇ ਕਰਿਆ ਤੇਰਾ ਸਾਰਾ ਕੁਝ ਉਹੀ ਹੈ ਇਹ ਤਾਂ ਹੁਣ ਵਿੱਚੇ ਵਿੱਚ ਰਿੱਝੀ ਜਾਂਦੇ ਆ ਇਹਨਾਂ ਨੂੰ ਪਤਾ ਹੈ ਵੀ ਗਲਤੀਆਂ ਤਾਂ ਸਾਰੀਆਂ ਸਾਡੀਆਂ ਨੇਗੀਆਂ ਹੈ ਹਲੇ ਵੇਖ ਲੈ ਉੱਤੋਂ ਦੀ ਕਿਵੇਂ ਢਾਉਂਦੇ ਆ ਮੈਨੂੰ ਤਾਂ ਉਹਦੇ ਡਿੰਪਲ ਤੇ ਬਾਲਾ ਹੀ ਗੁੱਸਾ ਆਉਂਦਾ ਪੁੱਤ ਚੱਲ ਮਾਂ ਕੋਈ ਨਹੀਂ ਆਪਦਾ ਦਿਮਾਗ ਨਾ ਤੂੰ ਖਰਾਬ ਕਰਿਆ ਕਰ ਮੇਰੀ ਗੱਲ ਸੁਣੋ ਚੱਲ ਮੈਂ ਵੀ ਚੇਂਜ ਕਰ ਲਾ ਤੇ ਮੰਮੀ ਰੋਟੀ ਬਣਾ ਕੇ ਮੈਂ ਆਇਆ ਕਹਿੰਦਾ ਪੁੱਤ ਹਾਂ ਚੇਂਜ ਮੈਂ ਕਹਿੰਦਾ ਬਾਅਦ ਕਰ ਲਈ ਪਹਿਲਾਂ ਇੱਕ ਗੜਾ ਆਪਦੇ ਸੌਰੀ ਕੱਢਿਆ ਬਸ ਰਹਿਣ ਦਿਆ ਕਰ ਤੂੰ ਰਹਿਣ ਦਿਆ ਕਰ ਤੂੰ ਮੈਂ ਤੁਹਾਨੂੰ ਉਹ ਸਿਲਤ ਜੀ ਡਰ ਜੂ ਮੈਂ ਆਇਆ ਕਹਿੰਦਾ ਸੀ ਬੇ ਉਹਨੇ ਕੀ ਡਰਨਾ ਹੈਗਾ ਉਹ ਤਾਂ ਸਾਰੇ ਟੱਬਰ ਨੂੰ ਡਰਾ ਕੇ ਨਾ ਰੰਜੇ ਹਾਂ ਜੇ ਡਰਨ ਵਾਲੀ ਹੁੰਦੀ ਫਿਰ ਆ ਕੁਛ ਕਾਣੂ ਹੁੰਦਾ ਉਹਦੇ ਘਰੇ ਓਏ ਮੈਨੂੰ ਤਾਂ ਆਇਆ ਮੇਰੀ ਗੱਲ ਸੁਣ ਜਦੋਂ ਉਹਨੇ ਦੇਖ ਲਿਆ ਨਾ ਉਹਦੇ ਤਹਾਂ ਵਾਲੇ ਸਾਂ ਤਹਾਂ ਥੱਲੇ ਵਾਲੇ ਥੱਲੇ ਹੀ ਰਹਿ ਜਾਣਗੇ ਮੈਨੂੰ ਤਾਂ ਉਹ ਉਹ ਤਾਂ ਉਹ ਲੱਗਦਾ ਕਿ ਵੀ ਐਵੇਂ ਮੇਰੀ ਧੀ ਨੂੰ ਨਜ਼ਰ ਨਾ ਲਾ ਦੇ ਹਾਂ ਉਹ ਨਜ਼ਰ ਲਾ ਦੂ ਤੇਰੀ ਧੀ ਨੂੰ ਬੱਲਾਂ ਦੇ ਕੀ ਕਰਦੇ ਐਂ ਲੱਗ ਜਾਂਦੀ ਹੁੰਦੀ ਨਜ਼ਰ ਬਈ ਬਸ ਮੈਨੂੰ ਨਹੀਂ ਪਤਾ ਬਈ ਮੈਂ ਤਾਂ ਇੱਕ ਮਹੀਨਾ ਮੇਰੀ ਧੀ ਨੂੰ ਕਿਤੇ ਨਹੀਂ ਜਾਣ ਦਿੰਦੀ ਉਹਨਾਂ ਕੋਲੇ ਲਾ ਅੰਦਰ ਬਾਹਰ ਇਹਨੂੰ ਜਿੰਦਾ ਲਾ ਕੇ ਗੱਲਾਂ ਦੇ ਕੀ ਕਰਦੇ ਹੋ ਡਿਊਟੀ ਤੇ ਜਾਇਆ ਕਰੂ ਡੈਡੀ ਹਾਂ ਡਿਊਟੀ ਤੇ ਤਾਂ ਜਾਊ ਮੈਂ ਤਾਂ ਉਹਦੇ ਕੋਲੇ ਕਹਿਣੀ ਆ ਕਲਾਸ਼ਨੀ ਕੋਲੇ ਵੀ ਹੁਣੇ ਤੋਰ ਦਿਆਂ ਮੈਂ ਹਾਂ ਉਹ ਤਾਂ ਉਹੀ ਹੌਂਕੇ ਲੈਂਦੀ ਆ ਪਹਿਲਾਂ 20 ਵਾਰੀ ਤਾਂ ਮਿਹਣੇ ਦੇ ਗਈ ਸੀ ਮੈਨੂੰ ਵੀ ਹੁਣ ਇਹ ਨੌਕਰੀ ਤੇ ਲੱਗ ਜੂ ਉਹ ਤਾਂ ਕਿੱਥੇ ਚੱਲੇ ਜਾਂਦਾ ਹੈਗਾ ਉਹ ਨਜ਼ਰਾਂ ਲਾਉਣ ਵਾਲੇ ਦਾ ਜਿਹੜਾ ਮਰਜ਼ੀ ਲਾ ਜੇ ਹੁਣ 50 ਬੰਦੇ ਮਿਲਦੇ ਉਹਨੂੰ ਹੱਥ ਉਹ ਤੁਸੀਂ ਕਾਹਨੂੰ ਲੜਦੇ ਹੋ ਮੈਨੂੰ ਲੱਗਦਾ ਐ ਲੱਗਦਾ ਵੀ ਮੈਨੂੰ ਤੁਹਾਨੂੰ ਜਾ ਕੇ ਬਿਠਾਉਣਾ ਪੂਠਾਲੇ 'ਚ ਊਣੀ ਤੁਸੀਂ ਲੋਟਾ ਦੇ ਭੈਣ ਭਰਾ ਉਹਦੀ ਲੱਗ ਜਾਂਦੇ ਮੇਰੀ ਗੱਲ ਸੁਣ ਲੈ ਮੈਂ ਪੁੱਤ ਕੁਝ ਨਹੀਂ ਕਹਿੰਦਾ ਤੂੰ ਬਦਲ ਕੱਪੜੇ ਜਾ ਮੇਰੀ ਗੱਲ ਸੁਣ ਲੈ ਜੀਏ ਆ ਤਾਂ ਤੂੰ ਵਧੀਆ ਗੱਲ ਕਹਿਤੀ ਐਉਂ ਤਾਂ ਕੰਜਰ ਨੂੰ ਥਾਣੇ 'ਚ ਲੈ ਜਾ ਇੱਕ ਮਹੀਨਾ ਉੱਥੋਂ ਬਾਹਰ ਮੇਰੀ ਮਾਤਾ ਸਾਰੇ ਪਿੰਡ ਨੂੰ ਅੰਦਰ ਕਰਾ ਕੇ ਫੇਰ ਨਿਸਾਲ ਹੋ ਗਈ ਇਹ ਨਹੀਂ ਚਿੱਟੇ ਕਿਤੇ ਐ ਨਹੀਂ ਹੁੰਦਾ ਐ ਨਹੀਂ ਹੁੰਦਾ ਮੇਰੀ ਗੱਲ ਸੁਣ ਲੈ ਜਿਹਦੇ ਕਸੂਰ ਨਿਕਲੂ ਉਹਨੂੰ ਅੰਦਰ ਕਰਾਂਗੇ ਹੁਣ ਮੈਂ ਨਾ ਹੀ ਕਿਹਾ ਸੀ ਵੀ ਉਹ ਡਰ ਜੂਗੀ ਚੱਲ ਚੰਗਾ ਚੱਲ ਕੋਈ ਨਹੀਂ ਤੇਰੇ ਤੇ ਦਰਖਾਸਤ ਮੈਂ ਨਹੀਂ ਤਾਂ ਹੀ ਪਹਾੜਾਂ ਦੀ ਬਹਿਲੇ ਨੇ ਦੂਦਾ ਚੜ ਕੇ ਮੈਂ ਨਹੀਂ ਹੁੰਦਾ ਕਿ ਭਾਵੇਂ ਤੂੰ ਭਾਗ ਜਾ ਬੈਠ ਤੂੰ ਬੈਠ ਇੱਥੇ ਗੱਲਾਂ ਮਾਰ ਦੇਗੀ ਦੇਖ ਕਿਵੇਂ ਜੋਗਿਆਂ ਦੀ ਕੁੱਤੀ ਵਾਂਗੂ ਛਾਂ ਚੜਾਏਗਾ ਫਿਰ ਕੱਲ ਨੂੰ ਕਹੇਗੀ ਮੈਨੂੰ ਡਾਕਟਰ ਦੇ ਲੈ ਜਾ ਵੇ ਚੁੱਪ ਕਰ ਜਾਵੇ ਇੱਥੇ ਹੀ ਬੈਠਾ ਰਹਿਣਾ ਬਾਹਰ ਨਿਕਲ ਕੇ ਮਾੜਾ ਮੋਟਾ ਦੇਖ ਵੀ ਲੈ ਪਿੰਡ 'ਚ ਕੀ ਹੋਈ ਜਾਂਦਾ ਕਿ ਬਾਹਰ ਤੇਰਾ ਵਿਆਹ ਰੱਖਿਆ ਵਿਉਹ ਦੇਖ ਕੇ ਆਵਾਂ ਮੈਂ ਜਾ ਕੇ ਲੈ ਹਜੇ ਮੇਰਾ ਵਿਆਹ ਕਰਾਉਣ ਨੂੰ ਫਿਰਦਾ ਇੱਕ ਵਿਆਹ ਨਾਲ ਇੰਨੀ ਦੁਖੀ ਆ ਮੈਂ ਦੁਖੀ ਤਾਂ ਮੈਂ ਹੋਇਆ ਪਿਆਂਗਾ ਲੈ ਪਾਗਲ ਤਾਂ ਨਹੀਂ ਹੈਗਾ ਤੂੰ ਕਹੇ ਜੀਆਂ ਗੱਲਾਂ ਕਰ ਲੈਂਦਾ ਕਦੇ ਗੱਲ ਵੀ ਸੁਣ ਲਿਆ ਕਰ ਵੇ ਚੱਜ ਦੀ ਮੇਰੀ ਮੈਂ ਤੈਨੂੰ ਐਂ ਦੱਸਦੀ ਸੀ ਮੈਂ ਅਮਨ ਕੇ ਬਾਹਰ ਕੰਨੀ ਜਾਂਦੀ ਸੀ ਵੀ ਉੱਥੇ ਬੂ ਮੈਂ ਮਰ ਜਾ ਮੈਂ ਤਾਂ ਉਹਨੂੰ ਦੇਖ ਕੇ ਹੈਰਾਨ ਹੋ ਗਈ ਉਹਨੇ ਤਾਂ ਅੱਜ ਪੁਲਿਸ ਵਾਲੀ ਵਰਦੀ ਪਾਈ ਫਿਰਦੀ ਐ ਫੇ ਜਾ ਕੇ ਲੱਡੂ ਵੰਡਿਆ ਪਿੰਡ 'ਚ ਜਾ ਕੇ ਵੰਡਿਆ ਮਠਾਈ ਜੇ ਇੰਨੀ ਖੁਸ਼ੀ ਐ ਤੈਨੂੰ ਮੈਨੂੰ ਕਾਹਦੀ ਖੁਸ਼ੀ ਹੋਣੀ ਖੁਸ਼ੀ ਤਾਂ ਤੈਨੂੰ ਹੋਣੀ ਤੇਰੀ ਭੈਣ ਆ ਉਹ ਮੇਰੇ ਤਾਂ ਸ਼ਰੀਕ ਆ ਉਹ ਫੇ ਖੁਸ਼ੀ ਰਹਿਣ ਵੀ ਨਹੀਂ ਦਿੱਤੀ ਤੁਸੀਂ ਅੱਜ ਬਰੋਬਰ ਹੁੰਦੇ ਆਪਾਂ ਵੀ ਖੁਸ਼ੀ ਸ਼ਾਮਲ ਲੈ ਇਹ ਤਾਂ ਹਰ ਵੇਲੇ ਇਹੀ ਇਹਨੂੰ ਹੁੰਦਾ ਰਹਿੰਦਾ ਵੀ ਉੱਥੋਂ ਕਿਉਂ ਮੈਂ ਟੁੱਟ ਗਿਆ ਉਹਨਾਂ ਦੇ ਬਰਾਬਰ ਖੜ ਜਾ ਬਰਾਬਰ ਜਾਂ ਖੜ ਜਾ ਜਾ ਕੇ ਬਰਾਬਰ ਬੁਲਾਉਂਦੀਆਂ ਸੀ ਤੈਨੂੰ ਹੁਣ ਤਾਂ ਖੜਨ ਜੋਗਰੇ ਛੱਡੇ ਨਹੀਂ ਹਾਂ ਛੱਡਿਆ ਨਹੀਂ ਮੇਰੀ ਗੱਲ ਸੁਣ ਲੈ ਜਾ ਕੇ ਨਾ ਉਹਨਾਂ ਨੂੰ ਸਮਝਾ ਦੀ ਜਦੋਂ ਹੁਣ ਉਹਨਾਂ ਦੇ ਮੱਥੇ ਲੱਗਿਆ ਮੈਨੂੰ ਉੱਚੀ ਨੀਵੀਂ ਨਹੀਂ ਬੋਲਣੀ ਹੈਗੀ ਜੇ ਮੈਂ ਉੱਥੇ ਖੜੀ ਸੀ ਨਾ ਤੇ ਗਲੀ ਸਰਕਾਰੀ 'ਚ ਖੜੀ ਸੀ ਕੋਈ ਉਹਨਾਂ ਦੇ ਬਾਪ ਦੀ ਗਲੀ ਨਹੀਂ ਸੀ ਉੱਥੇ ਤੇ ਫਿਰ ਅਗਲੇ ਦਾ ਵੀ ਸੌ ਸੌ ਕੁਛ ਬੋਲੂਗਾ ਤੂੰ ਦੱਸ ਉੱਥੇ ਹੀ ਕਰਦੀ ਹੈਗੀ ਬਿਨਾਂ ਗੱਲ ਤੋਂ ਜਾ ਕੇ ਅਗਲੇ ਦੇ ਥਾਂ 'ਚ ਖੜਦੀ ਹੈਗੀ ਲੈ ਥਾਂ 'ਚ ਖੜਦੀ ਮੈਂ ਖੜ ਵੀ ਨਹੀਂ ਸਕਦੀ ਹੁਣ ਪਿੰਡ 'ਚ ਕਿਤੇ ਫਿਰ ਆਪਦੇ ਘਰੋਂ ਬਾਹਰ ਨਿਕਲਣ ਲੋੜ ਕੀ ਹੈ ਬਿਨਾਂ ਗੱਲ ਤੋਂ ਫਿਰ ਬਿੰਦਕ ਨੂੰ ਉਹ ਗੱਲ ਕਲੇਸ਼ ਪਾ ਕੇ ਬਹਿ ਜਾਏਗੀ ਮੈਂ ਤਾਂ ਐਂ ਦੇਖਦੀ ਸੀ ਸੁਣ ਤਾਂ ਲੈ ਮੇਰੀ ਗੱਲ ਟੋਪੀ ਪਾਈ ਡੰਡਾ ਫੜਿਆ ਹੱਥ 'ਚ ਹੈ ਸਕੂਟੀ ਤੇ ਸ਼ੂ ਕਰਦੀ ਨਾ ਐਂ ਮੂੰਹ ਜਾ ਮਰੋੜ ਕੇ ਮੇਰੇ ਕੰਨੀ ਅੰਦਰ ਨੂੰ ਵੜ ਗਈ ਫਿਰ ਉਹਦੀ ਮਾਂ ਦੇਖੀ ਤਾਈ ਜਿਹੜੀ ਆ ਐਂ ਤੇਲ ਜਾ ਚੋਵੇ ਪਖੰਡ ਕਰੇ ਇੰਨੀਆਂ ਪਖੰਡੀਆਂ ਹੱਥੀਆਂ ਉਹਦਾ ਪਤੀ ਆ ਟੱਪੀ ਦਾ ਆਪਣੇ ਬਾਰ ਮੂਰ ਦੀ ਜਾਣਕੀ ਸੀ ਵੀ ਦੇਖਣਗੇ ਹਾਂ ਜਿਹੜਾ ਉਹ ਮਾਮਾ ਰੱਖਿਆ ਹੋਇਆ ਡੁੰਡਾ ਜਾ ਉਹ ਉੱਥੇ ਕਰੇ ਸ਼ਰੀਕਾਂ ਦੇ ਕਾਲ ਜੇ ਫੂਕਣੇ ਆ ਸੀ ਤੇ ਉਹ ਵੀ ਆਪਦੀ ਮਾਂ ਨੂੰ ਕਰੇ ਮਾਂ ਕੋਈ ਨਾ ਫਿਕਰ ਨਾ ਕਰ ਇਹਨਾਂ ਗੱਲਾਂ ਕਰਕੇ ਵਰਦੀ ਪਾਈ ਸੀ ਮੈਂ ਆਹ ਭਾਈ ਸੇ ਠੀਕ ਆ ਉਦੋਂ ਉਹ ਗੱਲ ਆ ਵੀ ਇਹਨਾਂ ਨੂੰ ਐਂ ਤਾਂ ਪਤਾ ਨਹੀਂ ਵੀ ਕਿਹਦੇ ਕਰਕੇ ਵਰਦੀ ਪਈ ਹੈਗੀ ਵਰਦੀ ਪੈ ਜਾਂਦੀਆਂ ਆਹੋ ਉਹ ਤਾਂ ਦੇਖ ਲੈ ਗੱਲਾਂ ਭੁੱਲ ਗਈਆਂ ਨਾ ਹੁਣ ਧੁੱਪੇ ਜਾ ਕੇ ਤੂੰ ਅੱਡਿਆਂ ਤਾਂ ਛੱਡ ਛੱਡ ਕੇ ਆਉਂਦਾ ਸੀ ਕਾਲਜ ਤੋਂ ਲੈ ਕੇ ਆਉਣਾ ਛੱਡ ਕੇ ਆਉਣਾ ਕਿੰਨੀ ਦੂਰ ਦੂਰ ਇਹਨੂੰ ਪੇਪਰ ਕਰਾਉਣ ਜਾਂਦੇ ਰਹੇ ਆ ਉਹ ਦਿਨ ਭੁੱਲ ਗਈ ਅੱਜ ਅਫਸਰ ਲੱਗ ਗਈ ਪਤਾ ਨਹੀਂ ਕੀ ਬਣਦੀ ਫਿਰਦੀ ਆਪਣੇ ਆਪ ਨੂੰ ਮੈਂ ਤੈਨੂੰ ਐਂ ਕਹਿਣਾ ਚੱਲ ਜਿਹੜਾ ਕੁਛ ਹੋ ਗਿਆ ਚੱਲ ਅਗਲਾ ਆਪਦੀ ਕੁਛ ਵੀ ਚਾਹੇ ਥਾਣੇਦਾਰ ਸਾਡੇ SSP ਬਣੀ ਜਾਵੇ ਤੂੰ ਉੱਧਰ ਨਾ ਜਾਈ ਬਿਨਾਂ ਗੱਲ ਤੋਂ ਹੁਣ ਬਾਲਾ ਵੱਡਾ ਕਲੇਸ਼ ਪੈ ਜੂਗਾ ਠੀਕ ਹੈ ਨਾ ਅਗਲਾ ਬੱਕਰੇ ਵਾਂਗੂ ਢਾਲੂ ਫਿਰ ਚੱਕ ਹੀ ਜਾਏਗੀ ਉੱਥੇ ਬੇ ਮੈਂ ਤਾਂ ਕਾਹਨੂੰ ਜਾਂਦੀ ਸੀ ਮੈਨੂੰ ਐਂ ਸੀ ਮੈਂ ਕਿਹਾ ਪਤਾ ਤਾਂ ਲੱਗੇ ਫਿਰ ਕੀ ਹੁੰਦਾ ਫਿਰ ਤਾਂ ਕੀ ਪਾਪੜ ਜੇ ਵੇਲਦੀਆਂ ਨੇ ਇਹ ਉਹਦਾ ਅਗਲਾ ਯਾਰ ਸੌ ਕੁਛ ਕਰੂ ਯਾਰ ਇੱਕ ਬਾਪੂ ਪਤਾ ਨਹੀਂ ਕਿੱਧਰ ਨਿਕਲ ਜਾਂਦਾ ਮੈਨੂੰ ਉੱਥੇ ਹਰਖ ਚੜੀ ਜਾਂਦਾ ਗਾ ਬਿਨਾਂ ਗੱਲ ਤੋਂ ਹਾਂ ਬਾਪੂ ਨੇ ਵੀ ਦੁਖੀ ਕੀਤਾ ਹੋਇਆ ਪਤਾ ਨਹੀਂ ਕਿਹੜੇ ਵੇਲਿਆਂ ਦਾ ਗਿਆ ਹਜੇ ਤੱਕ ਨਹੀਂ ਵੜਿਆ ਘਰੇ ਜੇ ਮੈਂ ਕੁਛ ਬੋਲਦਾ ਫਿਰ ਕਹਿੰਦੇ ਤੈਨੂੰ ਬੋਲਣ ਦੀ ਅਕਲ ਨਹੀਂ
तू ना आपदा काम ही कर लिया कर डंगर पशु सांभ लिया कर पशुआ वर्गा तो है पढ़िया लिखा जा पर है अज तो बाद कि मैं हाथ भी लाया ना फिर देख ली अगे तो जमीन के लालच च मैं चुप करी बैठी रही सी हूं मैं इतो की लेना सड़े हाण किसे मेथो मर जाएगी बिना गल तो मैं मूहे बोल दी है तू आ बापू तेन मैं कडू घरों फिर इतो ना भैन का सोनू की है भैन तो मरे चाहे बचे तेन पता कि एका कर रखे दोने प्यो पुता ने कालटी जी ने मगर ला रखे ने पता नहीं की सिर च पाता दोनों दे होर हूँ लै कमली मैं तो तैं तैं कुटता सोटियां नाल लाहौर हूँ तुम कितों पता लें थोड़े मन तो मर बचा हाँ अच्छा अच्छा मनप्रीत आ रही है संघ नहीं आँगी कदे कदे लै लै मासी की खबर सार ल चंगा फिर मेरी गल तो करा ये आहो गल करा सौसरी काल दी है लगती है तो तू आई नहीं तेन पता है भी मैं मासी को जाना कि ना जाना टाइम हूँ कहू तेन टाइम लगता पालती पलोसती ब्याहती तो हूँ तेन कितने टाइम लगता मासी का माँ को आने का किमें टाइम लग जाता तेन ला होर हूँ की करा मैं कि दप दिखावा सोडे ती दिखावा गल नहीं तुम भी नहीं आदियाँ मेरिया तो इनियाँ तो भैन भूणा एका करके आए एक हो जाते हैं तो सारे मेरे को कोई नहीं आता मरदा सोडे चो आहो आ जा फिर हूँ का एक दिन लावेंगी फिर आ जा हूँ मेरे को दो दिन आ जा कुछ नहीं हों जरूर आ जी पक्का चंगा फिर चल फिर उरी करांगे दो सुख मासी पाण जी आ जी चंगा ठीक है ले चल अज वाकड़ी आ जू चार दिन दो दिन लावे चार दिन लावे ये जी लग जूगा जी अक्या पिया सी हूँ तो जमा नहीं जी करता है ना तो कम करन बड़ी रूह मनती है ना कि जान थाएं कि जाइए बुढ़ेपे वेले उ गल पहल तो जवानी पेरे ता घर जफ्फे पाई गए हूँ बुढ़े हुए कौन टुक दिता कितने जाइए बड़ा स्यापा जान और रिछ मंगू लेडी पियां उठ के चाह बना दे घुट सिर जा दुखी जांदा यार आ गया हो गया तेरा स्यापा सारा दिन चाह तो बिना तेन होर कोई काम नहीं स्यापे नूं मैं तेरे गोली मारती तेन चाह वास्ती कहा दो बना दे दो घुट आ हजे हुण तां पी गया सी दो मिनट नहीं होए चाह ओ कदों पी के गया गा नाले तेरे पैण नूं फोड़े निकला सारा दिन पई रहनी आ कोई कम धंधा कर लिया कर घर दा तू कर लिया कर आ टुट्टी बांह लै के बैठा रहना ओ मैनूं तां रब ने बहादा टुट्टी बांह लै के मैं तेनूं पहलां भी कहा सी वी जे रब ने तेरी कोई लत्त मां तोड़ती ना तेरे थले टायर लवाउणे पैणगे अलमारी वांगू धक्क के कंध ना लाउणी पिया करेंगी तू बाला ना मोल चंगा अपनी टुट्टी बांह संभाल जे मैनूं कुछ हो गया ना जमा ना कुछ करी तू राखड़े ना खा ली देख किवें जलूस कढे दोनां जणां ने आओ तक सुण दिओ किवें ना दोनों बांधे की मेणे दिनियां ने ਪਹਿਲਾਂ ਤੂੰ ਨਾ ਬਾਲਾ ਬੋਲ ਚੰਗਾ ਤੂੰ ਹੀ ਸਿਰ ਚੜਾਇਆ ਨਾਲੇ ਜਲੂਸ ਮੈਂ ਨਹੀਂ ਕੱਢਦੀ ਇਹੀ ਕੱਢਦਾਗਾ ਤੂੰ ਤਾਂ ਕਾਹਨੂੰ ਕੱਢਦੀ ਐ ਤੇਰੇ ਤਾਂ ਮੂੰਹ ਨੂੰ ਚੇਪੀ ਲੱਗੀ ਐ ਮੈਨੂੰ ਪਤਾ ਐ ਤੈਨੂੰ ਕਿਹੜੀ ਗੱਲ ਦੀ ਅੱਗ ਲੱਗੀ ਅੱਗ ਤਾਂ ਭਣੇ ਨੂੰ ਐ ਲੱਗੀ ਐ ਵੀ ਆਮਣਾ ਚ ਵਰਦੀ ਪਾ ਕੇ ਆਈ ਆ ਵੀ ਨੰਨਾ ਤਾਂ ਕੋਈ ਲੱਡੂ ਖਵਾਇਆ ਨਾ ਪੇੜਾ ਮੈਂ ਤਾਂ ਕਹਣਾ ਲਾਉ ਨਾ ਦੇਵਾਂ ਦਾ ਰਸਗੁੱਲਾ ਮੂੰਹ ਨੂੰ ਮੈਂ ਤੂੰ ਲਾ ਕੇ ਆਵੇ ਹੱਥ ਬਾਲਾ ਨਾ ਬੋਲਿਆ ਕਰ ਚੰਗਾ ਤੂੰ ਬਾਲਾ ਨਾ ਬੋਲਿਆ ਕਰ ਕੀ ਹੋ ਗਿਆ ਲੱਗੀ ਰਹਿੰਦੀ ਐ ਕਿਉਂ ਇੰਨਾ ਰੌਲਾ ਪਾ ਰੱਖਿਆ ਮੈਂ ਤਾਂ ਸੁੱਤੀ ਪਈ ਸੀ ਮਖਾ ਪਤਾ ਨਹੀਂ ਕੀ ਹੋ ਗਿਆ ਬਾਲਾ ਆਮਣ ਪੁੱਤ ਕੁਛ ਨਹੀਂ ਹੋਇਆ ਮੈਂ ਇਹਨੂੰ ਬੁਲਾ ਕੇ ਰਾਜੀ ਨੇ ਇੱਥੇ ਪਈ ਸੀ ਮਖਾ ਜਾਂ ਦੋ ਘੁੱਟਾ ਚਾਹ ਬਣਾ ਦੇ ਜੇ ਤੂੰ ਨਾ ਸੌਂਦੀ ਮੈਂ ਤੈਨੂੰ ਕਹਿਦਾ ਹੁੰਦਾ ਆਪ ਬਣਾ ਲੈਂਦਾ ਫਿਰ ਤੇਰੀ ਇੱਕ ਟੁੱਟੀ ਸੀ ਇਧਰਲੀ ਬਾਹ ਚਲਦੀ ਹੋਈ ਐ ਮੇਰੀ ਟੁੱਟੀ ਐ ਜੇ ਟੁੱਟੀ ਨਾ ਹੁੰਦੀ ਮੈਂ ਤੈਨੂੰ ਕਹਿੰਦਾ ਹੀ ਨਾ ਕਲੈਣੀ ਨੂੰ ਤੂੰ ਇੱਥੇ ਸਾਰਾ ਦਿਨ ਕਮਾਂਦਰਾ ਕਰਦੀ ਚਾਹ ਦੀ ਘੁੱਟ ਨਹੀਂ ਬਣਾ ਕੇ ਦੇ ਸਕਦੀ ਉਹ ਚੱਲ ਮਾਂ ਨਾ ਐ ਕਰਿਆ ਕਰੋ ਕਈ ਵਾਰ ਬੰਦੇ ਦਾ ਚਿੱਤ ਨਹੀਂ ਸਹੀ ਹੁੰਦਾ ਕੁਝ ਦੁਖਦਾ ਹੋਊਗਾ ਮਾਮੀ ਨਾ ਐ ਕਿ ਮਾਗਰ ਪੈ ਜਾਣੇ ਚਿੱਤ ਨੂੰ ਕਹਿੰਦੇ ਗੋਲੀ ਵੱਜੀ ਹੈਗੀ ਆਪ ਤਾਂ ਜਦੋਂ ਤੁਹਾਡੇ ਕੋਲ ਹੋਇਆ ਹੁੰਦਾ ਉਹਦੀ ਮੰਜਾ ਲੈ ਕੇ ਪੈ ਜਾਂਦੇ ਹੋ ਜੇ ਮੈਂ ਪੈ ਗਈ ਅੱਜ ਤੁਹਾਡਾ ਸੂਲ ਹੋ ਗਿਆ ਫਿਰ ਤੂੰ ਐ ਕਿ ਬੋਲਦੀ ਐ ਤੂੰ ਕੂੰ ਕਹਦੇ ਭਾਈ ਮੈਥੋਂ ਤਾਂ ਚਾਹ ਦੀ ਘੁੱਟ ਬਣਦੀ ਨਹੀਂ ਤੂੰ ਸੱਤ ਪੌੜੀਆਂ ਚੜਦੀ ਐ ਇਹ ਫਿਰ ਮਾਰਨ ਪੈਂਦਾ ਕਿ ਮੈਂ ਦੇਣਾ ਕੁਛ ਇਹਦਾ ਹਾਂ ਦੇਣਾ ਕੁਛ ਨਾਲੇ ਮਾਰਨ ਕੀ ਮੈਂ ਕਹਣਾ ਮੇਰੀ ਗਾਂ ਤੇਰਾ ਕੁਛ ਨਹੀਂ ਇਹਦਾ ਭਾਈ ਦੁਖਦਾ ਦਖਦਾ ਹੈਗਾ ਐਵੇਂ ਕੋਈ ਚਿੱਤ ਚੁੱਤ ਨਹੀਂ ਇਹਦਾ ਖਰਾਬ ਹੈਗਾ ਉਹ ਜਾਣ ਕੇ ਪਖੰਡਬਾਜੀ ਕਰਦੀ ਐ ਤੈਂ ਚੰਬੜਾਈ ਹੋਈ ਐ ਇਹ ਤੈਂ ਸਿਰ ਚੜਾਈ ਐ ਤਾਂ ਹੀ ਇਹਦੇ ਕੈਂ ਕੋਈ ਨਾ ਲਾ ਹੁੰਦਾ ਵੀ ਫਰਮਾਈ ਆਹੋ ਨਾਲੇ ਤੂੰ ਸਿਰ ਚੜਾ ਲਈ ਭੈਣੇ ਨਾਲੇ ਤੂੰ ਚੜਾ ਲਈ ਹੁਣ ਤੂੰ ਇਹਦੇ ਪਿੱਛੇ ਲੱਗ ਜਾਂਦੀ ਐ ਉਹ ਬਾਗ ਜਾ ਬਾਜਾ ਮਾਲਾ ਉਹ ਨਾ ਲੈ ਦੇ ਤੂੰ ਕਿਕਰਾਂ ਦੇ ਤੁੱਕੇ ਮੇਰੀ ਗੱਲ ਸੁਣ ਵੇ ਇਹਨੂੰ ਨਾ ਚਾਰ ਦਿਨੇ ਦੇ ਪੇਕੀ ਤੋਰ ਉੱਥੇ ਦੇਖ ਭਰਜਾਈਆਂ ਤੋਂ ਖਾਂਦੀ ਛਿੱਤਰ ਨਾਲੇ ਉਹਨਾਂ ਮੂਰੇ ਕਰੂ ਕੰਮ ਮਾਂ ਕਿਉਂ ਇੰਨਾ ਬੋਲਦੇ ਹੁੰਨੇ ਹੋ ਤੁਸੀਂ ਤਾਂ ਐਂ ਲੱਗ ਜਾਂਦੇ ਹੋ ਗਿਰਜਾ ਵਾਂਗੂ ਬੋਲਣ ਕੋਈ ਗੱਲ ਹੈਗੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਜੇ ਉਹਨਾਂ ਦਾ ਕੰਜਰਖਾਨਾ ਲੋਟ ਆਉਂਦਾਗਾ ਤਾਂ ਤੁਸੀਂ ਘਰੇ ਚਿਮਟ ਜਾਂਦੇ ਹੋਗੇ ਮਾਮਾ ਮਾਣਾ ਮੋਟਾ ਸੋਚ ਲਿਆ ਕਰ ਕੀ ਗੱਲ ਆ ਗੱਲ ਵੀ ਮਾਮੀ ਦੀ ਸਹੀ ਆ ਸਾਰਾ ਦਿਨ ਨਹੀਂ ਤੁਸੀਂ ਪਤੀਲਾ ਲੈਣ ਦਿੰਦੇ ਚਾਹ ਦਾ ਕੱਲੀ ਵਿਚਾਰੀ ਕਰੇ ਵੀ ਕੀ ਕਿੰਨੀ ਗਰਮੀ ਹੈਗੀ ਉਹ ਜੱਟਾਂ ਦੇ ਘਰੇ ਹੁਣ ਭਾਈ ਚਾਹ ਪਾਣੀ ਹੁੰਦਾ ਹੋਰ ਕੀ ਹੁੰਦਾ ਇਹਦਾ ਮੈਨੂੰ ਪਤਾ ਪਤੀਲੇ ਨੂੰ ਦੱਸ ਕੇ ਇੱਥੇ 50 ਜਾਣੇ ਆ ਚਾਰ ਤਾਂ ਟੋਟਰੂਆਂ ਸੀ ਘਰੇ
ਉਹ ਮਾਂ ਮਾੜੀ ਮੋਟੀ ਤਾਂ ਗੱਲ ਸਮਝ ਲਿਆ ਕਰ ਉਹਦਾ ਕੁਛ ਦੁਖਦਾ ਹੋਣਾ ਕਈ ਵਾਰ ਬੰਦੇ ਦਾ ਬਲੱਡ ਵੱਧ ਜਾਂਦਾ ਉਹ ਵੀ ਇਨਸਾਨ ਹੈ ਉਹ ਕਿਹੜਾ ਕੋਈ ਮਸ਼ੀਨ ਹੈ ਕਿ ਵੀ ਸਾਰਾ ਦਿਨ ਤੁਰੀ ਫਿਰੇ ਬਲੱਡ ਦਾ ਕੀ ਵੱਧ ਜੂ ਨੂੰ ਐਸੇ ਕੈਪਸੂਲ ਖਵਾਉ ਮੁੜ ਕੇ ਘਟੇ ਹੀ ਰਹੂਗਾ ਉਹ ਘਟਿਆ ਰਹੂਗਾ ਛੱਡ ਕੇ ਤੇਰੇ ਜਵਾਕ ਉੱਥੇ ਵਗ ਜੂ ਫਿਰ ਵਗ ਜਾਂਦੇ ਹੁਣ ਤਾਂ ਜਾਨੀ ਕਿ ਜਵਾਕ ਹੀ ਪਾਲਦੀ ਏ ਉਹ ਜਵਾਕ ਉਹਦੇ ਪੇਕ ਹੀ ਪਾਲਦੇ ਨੇ ਇਹ ਵੀ ਨਾ ਭੁੱਲਿਆ ਕਰੋ ਤੁਸੀਂ ਵੀ ਭੈਣ ਭਾਈ ਥੋੜੇ ਜਿਹੇ ਫਿਰ ਬਾਹਲੇ ਲੱਗ ਜਾਂਦੇ ਬੋਲਣ ਫਿਰ ਵਗ ਜੀ ਭਾਈ ਆਪ ਵਗ ਜੀ ਪੇਕੀ ਇੱਥੇ ਮੈਂ ਕੀ ਦਾਲ ਦਲਾਉਣੀ ਐ ਤੂੰ ਮਾਂ ਦਾਲ ਦਲਾਉਣੀ ਨਹੀਂ ਤੇਰੇ ਕਰਕੇ ਉਹ ਇੱਥੇ ਬੈਠੀ ਐ ਮੈਨੂੰ ਤਾਂ ਲੋੜ ਨਹੀਂ ਇਹਦੀ ਮੈਨੂੰ ਤਾਂ ਸਮਾਂ ਇਹਨਾਂ ਨੇ ਤਪਾ ਮਾਰਿਆ ਜਿੱਦੇ ਦੇ ਇੱਥੇ ਮੇਰੇ ਕੋਲੇ ਬੈਠੇ ਨੇ ਮਾਂ ਤਪਾ ਮਾਰਿਆ ਤਾਂ ਗੱਲ ਠੀਕ ਆ ਪਰ ਤੇਰੀ ਦੇਖਭਾਲ ਵੀ ਤਾਂ ਮਾਮੀ ਕਰਦੀ ਹੈਗੀ ਐ ਨਾ ਕਰੋ ਆ ਮਾਮਾ ਮੇਰੀ ਗੱਲ ਸੁਣ ਕਿੰਨਾ ਬਿਮਾਰ ਸੀ ਕਿੰਨਾ ਸਾਬਿਆ ਮਾਮਾ ਐ ਕਿਉਂ ਕਰਦੇ ਹੁੰਨੇ ਮਾੜੇ ਜੀ ਗੱਲ ਤੇ ਨਾ ਮੈਨੂੰ ਕੋਈ ਗੱਲ ਹੀ ਨਹੀਂ ਕਹੀ ਉਹ ਤਾਂ ਪਈ ਸੀ ਮੈਂ ਕਿਹਾ ਮੇਰੇ ਰਿਛ ਵਾਂਗੂ ਲੀਟੀ ਵੀ ਆ ਮਾਂ ਦਾ ਸੋਦੇ ਇਹ ਮਜ਼ਾਕ ਕਰਦਾ ਮੇਰੀ ਗੱਲ ਸੁਣ ਲੈ ਉਹ ਉੱਠ ਚਲੋ ਹੋਗਾ ਤੇਰਾ ਸਿਆਪਾ ਫਲਾਨਾ ਦੀ ਸੌ ਗੱਲਾਂ ਜੇ ਬੁਰਾ ਕੰਮ ਕਰ ਲੈਂਦੇ ਉਹਦੇ ਮੈਨੂੰ ਮਿਹਣੇ ਦਿੰਦੇ ਮੇਰੀ ਗੱਲ ਸੁਣ ਲੈ ਪੁੱਤ ਮੈਂ ਤੇ ਤੂੰ ਕੰਮ ਵਾਲੀ ਕੋਈ ਲਾ ਲੂੰ 4 ਪੈਸੇ ਦਿੱਤੇ ਚੰਗੇ ਉਦੋਂ ਬਾਅਦ ਤਾਂ ਮੈਂ ਇਹਨਾਂ ਨੂੰ ਖਵਾ ਦਿੰਨੀ ਆ ਚੰਗਾ ਮਾਂ ਆਹਾ ਨਾ ਉਹੀ ਗੱਲ ਫਿਰ ਬੁੜੀਆਂ ਵਾਲੀਆਂ ਗੱਲਾਂ ਖਵਾਤਾ ਕੀ ਖਵਾਤਾ ਤੁਹਾਨੂੰ ਹਾਂ ਤੁਸੀਂ ਚੱਲ ਪੋ ਹੋ ਜੇ ਜੁੰਡ ਮਜੁੰਡੀ ਕੌਣ ਤੁਹਾਨੂੰ ਉਹ ਕਰੇ ਫਿਰ ਤੁਸੀਂ ਤਾਂ ਨੋਟ ਹੀ ਨਹੀਂ ਹੁੰਦੇ ਸਾਰਾ ਦਿਨ ਉਹੀ ਬੋਲੀ ਜਾਂਦੇ ਵੀ ਕੀ ਖਵਾਤਾ ਦੱਸ ਨਾ ਤੁਸੀਂ ਤਾਂ ਕਾਣੂ ਕੁਛ ਖਾਦਾ ਉਹ ਚਾਹ ਚੰਗਾ ਚੁੱਪ ਕਰ ਜਾ ਤੇਰੇ ਨਾਲ ਕਿਹੜਾ ਮਾਰੇ ਮਗਜ ਓਹੋ ਇੱਕ ਤਾਂ ਗਰਮੀ ਕਿੰਨੀ ਹੈ ਅਰੇ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਫਿਰ ਕਦੋਂ ਦੀ ਅੱਡੇ ਤੇ ਡਿੱਕੀ ਆ ਨਹੀਂ ਕੋਈ ਨਹੀਂ ਆਇਆ ਮੈਨੂੰ ਲੈਣ ਮੈਂ ਤਾਂ ਅੱਕ ਕੇ ਤੋਰੀ ਪਈ ਕੋਈ ਗੱਲ ਨਹੀਂ ਮੈਂ ਨਾ ਜਦੋਂ ਤੁਸੀਂ ਫੋਨ ਕੀਤਾ ਹੈਗਾ ਤੇ ਮੈਂ ਉਹਦੀ ਗੱਲ ਪੈ ਸੀ ਘਰੋਂ ਰਾਜ ਨੂੰ ਮੈਂ ਆਖਿਆ ਵਗ ਜਾ ਖਾਣੀ ਕਿਤੇ ਖੜ ਗਿਆ ਖਾਣੀ ਇੱਥੇ ਟਾਈਮ ਲਾ ਦਾ ਤੈਨੂੰ ਪਤਾ ਹੀ ਅਵੀਰਾ ਤਾਂ ਮੈਨੂੰ ਆਪਣੀ ਗਲੀ ਦੇ ਮੋੜ ਤੇ ਮਿਲਿਆ ਤੁਰ ਕੇ ਆਈ ਤੁਹਾਡੇ ਤੋਂ ਹੋਰ ਇੰਨੀ ਗਰਮੀ ਸੀ ਉੱਤੋਂ ਕੋਈ ਨਾ ਪੁੱਤ ਫੇਰ ਬਸ ਚੁੱਪ ਕਰ ਜਾ ਹੁਣ ਤਾਂ ਇਹੋ ਜਿਹਾ ਕੁਛ ਹੀ ਹੈ ਸਾਡੇ ਘਰ 'ਚ ਮਾਸੀ ਤੂੰ ਕਿਹੋ ਜਿਹੀ ਹਾਲਤ ਬਣਾਈ ਆਪਦੀ ਥੋੜਾ ਪੁੱਤ ਪੁੱਛ ਨਾ ਆਹ ਪਾਣੀ ਦੀ ਘੁੱਟ ਪੀ ਲੈ ਤੈਨੂੰ ਦੱਸ ਦਿਆਂ ਆਪਦੀ ਹਾਲਤ ਪਾਣੀ ਪੀ ਲੈ ਪਾਣੀ ਵੇਖ ਤਾਂ ਕੋਈ ਖਬਰ ਸਾਰ ਲੈਂਦਾ ਨਹੀਂ ਤੁਸੀਂ ਵੀ ਨਹੀਂ ਮਾਮਾ ਧੀਆਂ ਬੜਦੀਆਂ ਹੈਗੀਆਂ ਵੀ ਅਸੀਂ ਆ ਜਾਈਏ ਤੈਨੂੰ ਕੀ ਪਤਾ ਹੈ ਦੋਨੇ ਪਿਓ ਪੁੱਤ ਮਗਰ ਲੱਗ ਰਹੇ ਨੇ ਬਹੂ ਦੇ ਨਾਲੇ ਬਹੂ ਦੇ ਨਾਲੇ ਭੂਆ ਦੇ ਹਾਂ ਭੂਆ ਤੋਂ ਦੋਨਾਂ ਨੇ ਕਟਵਾਈਆਂ ਮੈਂ ਦੋਨਾਂ ਨੇ ਕੋਲੇ ਖੜ ਕੇ ਕਟਵਾਤੀ ਨਾਲੇ ਤੇਰੇ ਬਾਈ ਨੇ ਨਾਲੇ ਤੇਰੇ ਮਸਣ ਨੇ ਮਾਸੀ ਚੁੱਪ ਕਰ ਵੀਰੇ ਤੇਰੇ ਤੋਂ ਤਾਂ ਇਹ ਉਮੀਦ ਹੀ ਨਹੀਂ ਸੀ ਵੀ ਤੂੰ ਵੀ ਇਹੋ ਜਿਹਾ ਕੁਛ ਕਰੇਗਾ ਉਹ ਭੈਣੇ ਇਹਦੇ ਮਗਰ ਨਾ ਲੱਗ ਤੂੰ ਇਹ ਤਾਂ ਨਾ ਢੰਗਣੀ ਵਾਲੀ ਬਣ ਗਈ ਮੇਰੀ ਮਾਂ ਤਾਂ ਤੈਨੂੰ ਨਹੀਂ ਪਤਾ ਹੈਗਾ ਇਹਦੇ ਬਾਰੇ ਅੱਜ ਤੱਕ ਮਾਸੀ ਮੈਂ ਕਦੇ ਨਹੀਂ ਰੋਂਦੀ ਦੇਖੀ ਸੀ ਅੱਜ ਉਦੋਂ ਦਾ ਤੇਰਾ ਵਿਆਹ ਹੋਇਆ ਮੈਂ ਮਾਸੀ ਕਦੇ ਖੁਸ਼ ਹੀ ਨਹੀਂ ਦੇਖੀ ਭੈਣੇ ਕੀ ਕਹੀਏ ਇਹਦਾ ਨਾ ਖੈੜੀ ਨਹੀਂ ਛੱਡਦੀ ਹੈਗੀ ਐਵੇਂ ਬਿਨਾ ਮਤਲਬ ਤੋਂ ਲੜਾਈ ਕਰੀ ਜਾਂਦੀ ਰਹਿੰਦੀ ਆ ਆਪਦੀਆਂ ਗੱਲਾਂ 'ਚ ਆਪ ਹੀ ਦੁਖੀ ਹੋਈ ਜਾਂਦੀ ਰਹਿੰਦੀ ਹੈ ਵੀਰੇ ਤਾੜੀ ਇੱਕ ਹੱਥ ਨਾਲ ਥੋੜੀ ਵੱਜਦੀ ਆ ਦੋਵੇਂ ਹੱਥਾਂ ਨਾਲ ਹੀ ਵੱਜਦੀ ਆ ਮਾੜਾ ਮੋਟਾ ਕਸੂਰ ਤਾਂ ਭਾਬੀ ਦਾ ਵੀ ਹੋਊਗਾ ਜੇ ਤੁਸੀਂ ਮਾਸੀ ਨੂੰ ਕਹਿਣ ਦੀ ਬਜਾਏ ਭਾਬੀ ਨੂੰ ਕਹੋ ਓ ਹੋ ਭੈਣੇ ਕਿਹੋ ਜਿਹੀਆਂ ਗੱਲਾਂ ਕਰਦੀਆਂ ਤੂੰ ਆ ਮਾਂ ਪਿੱਛੇ ਲੱਗ ਕੇ ਜੇ ਮੈਂ ਤੇਰੀ ਭਾਬੀ ਨੂੰ ਕੁਛ ਕਿਹਾ ਤਾਂ ਹੀ ਤਾਂ ਮੈਂ ਆਪਦਾ ਘਰ ਜਾੜੀ ਬੈਠਾ ਤਾਂ ਹੀ ਤਾਂ ਇੱਥੋਂ ਤੱਕ ਪਹੁੰਚ ਗਈਆਂ ਗੱਲਾਂ ਵੀਰੇ ਘਰ ਜਾੜਨ ਵਾਲਾ ਕੌਣ ਆ ਜਾੜਨ ਵਾਲੀ ਵੀ ਤਾਂ ਭਾਬੀ ਆ ਤੂੰ ਤਾਂ ਉਹਨੂੰ ਮਾੜੀ ਜੀ ਗੱਲ ਕਹੀ ਉਹਦੇ ਤੋਂ ਉਹ ਨਹੀਂ ਜਰੀ ਗਈ ਤੇ ਮਾਸੀ ਦਾ ਵੀ ਜੇਰਾ ਹੀ ਆ ਮਾਂ ਸੱਟਦੇ ਤੇ ਤੇਰਾ ਜਰਦੀ ਆ ਰਹਿੰਦਾ ਖੁੰਦਾ ਤੂੰ ਭੂਆ ਦੀ ਗੱਲ ਕਰਦਾ ਤੀਜੇ ਪਾਸੇ ਉਹ ਆ ਕੇ ਵਿੱਚ ਬੋਲਦੀ ਆ ਭੈਣੇ ਮੇਰੀ ਗੱਲ ਸੁਣ ਮਾਂ ਨੂੰ ਪੁੱਛ ਲੈ ਮੈਂ ਤਾਂ ਇਹਨੂੰ ਕਦੇ ਕੋਈ ਗੱਲ ਹੀ ਨਹੀਂ ਕਹੀ ਮੈਂ ਤਾਂ ਕਿਸੇ ਪਿੱਛੇ ਲੱਗ ਕੇ ਇਹਦੇ ਨਾਲ ਕਦੇ ਨਹੀਂ ਲੜਿਆ ਹੈਗਾ ਕਿਸੇ ਪਿੱਛੇ ਲੱਗ ਕੇ ਕਿਉਂ ਨਹੀਂ ਲੜਿਆ ਮਨਪ੍ਰੀਤ ਮੇਰੀ ਸੁਣ ਗੱਲ ਦੋਵੇਂ ਪਿਓ ਪੁੱਤਾਂ ਨੇ ਇੱਕ ਰਾਲੇ ਰਲ ਗਈ ਭੂਆ ਇਹਦੀ ਹੈ ਤਿੰਨਾਂ ਨੇ ਮੇਰਾ ਐਂ ਜਿਉਣਾ ਦੁੱਬਰ ਕੀਤਾ ਹੋਇਆ ਉਹ ਜਦੋਂ ਆਉਂਦੀ ਇੰਨਾ ਇੰਨਾ ਕੁਛ ਬੋਲਦੇ ਇੰਨਾ ਇੰਨਾ ਕੁਛ ਬੋਲਦੇ ਤੇਰੇ ਸਾਹਮਣੇ ਤੈਨੂੰ ਉਦੋਂ ਕਿੰਨਾ ਕੁਛ ਬੋਲਦੀ ਹੁੰਦੀ ਨੇ ਭਾਣ ਜੀ ਅੱਖ ਰੱਖੇ ਭਾਣ ਜੀ ਨੂੰ ਖਵਾਉਂਦੀ ਹੈ ਹੈ ਘੋਰਾ ਭਰਚੀ ਕਿੰਨਾ ਕੁ ਤੂੰ ਖਾਂਦੀ ਸੀ ਉਹੀ ਚੱਜ ਵੀ ਹੁਣ ਕਰਦੀ ਹੈ ਮੇਰੇ ਨਾਲ ਹੁਣ ਕਟਵਾ ਕੇ ਗਈ ਕੋਲੇ ਖੜ ਕੇ ਦੋਨੇ ਨੇ ਭੂਆ ਪਤੀ ਜਾਖਣ ਇੱਕ ਅੱਧੀ ਹੋਰ ਮਾਰ ਮੈਨੂੰ ਤਾਂ ਕਿਤੇ ਜਾਣ ਨੂੰ ਥਾਂ ਵੀ ਨਹੀਂ ਮੱਚਦਾ ਮੈਂ ਕਿੱਥੇ ਉੱਜੜਾਂ ਅੱਜ ਮੇਰਾ ਜੀ ਕੀਤਾ ਜਾਣ ਨੂੰ ਮਖਾਂ ਮੈਂ ਤਾਂ ਆਪਦੀ ਭੈਣ ਕੋਲੇ ਜਾਂਦੀ ਹਾਂ ਜਾਂ ਪੇਕੀ ਜਾਂਦੀ ਹਾਂ ਉਹ ਮਾਂ ਕਾਹਦੇ ਵਾਸਤੇ ਤੂੰ ਐਂ ਗੱਲਾਂ ਕਰੀ ਜਾਂਦੀ ਆ ਇਹ ਕੁੜੀ 10 ਮਿੰਟ ਆਈ ਹੈਗੀ ਕਿਉਂ ਇਹਦੇ ਕੋਲੇ ਤੂੰ ਝੂਠ ਮਾਰੀ ਜਾਂਦੀ ਹੈਗੀ ਭੂਆ ਉਹਦੇ ਕੋਲੇ ਸੀਗੀ ਜਦੋਂ ਤੂੰ ਬੋਲਣੋਂ ਨਹੀਂ ਹਟੀ ਬਾਪੂ ਨੇ ਤੇਰੇ ਤਾਂ ਮਾਰਿਆ ਸੀ ਝੂਠ ਨਹੀਂ ਵੀਰੇ ਮੈਨੂੰ ਵੀ ਦੱਸਦਾ ਹੀ ਆ ਉਹ ਭੂਆ ਮੇਰੇ ਤੇ ਵੀ ਬਥੇਰਾ ਲੱਗਦੀ ਸੀ ਮੈਨੂੰ ਕਿਹੜਾ ਪਤਾ ਨਹੀਂ ਭੂਆ ਕਿੰਨੇ ਕੁ ਪਾਣੀ 'ਚ ਆ ਹੋਰ ਭਾਈ ਮਾਸੜ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋ ਠੀਕ ਹੋ ਠੀਕ ਆ ਮਾਸੜ ਤੁਸੀਂ ਦੱਸੋ ਠੀਕ ਆ ਭਾਈ ਵਧੀਆ ਆ ਕੀ ਤੁਸੀਂ ਲੜਾਈ ਜੀ ਪਾਈ ਆ ਘਰੇ ਇਹ ਤਾਂ ਚੱਲਦੀ ਰਹਿੰਦੀ ਆ ਬਈ ਕਾਰ ਗੱਲ ਵਾਲਾ ਕੰਮ ਹੈ ਮਾਸੜ ਕੋਈ ਜਣਾ ਤਾਂ ਟਕਾਉਣ ਵਾਲਾ ਹੁੰਦਾ ਤੁਸੀਂ ਤਾਂ ਸਾਰੇ ਇੱਕੋ ਜਿਹੇ ਰਲੇ ਬੈਠੇ ਆ ਅਸੀਂ ਤਾਂ ਬਥੇਰਾ ਟਕਾ ਕੇ ਰੱਖਦੇ ਪਰ ਇਹ ਟਿਕਦੀ ਨਹੀਂ ਫੂਸ ਪਾਉਣ ਵਾਲੇ ਨੇ ਪੁੱਤੇ ਥਾਂ ਬਲਦੀ ਤੇ ਫੂਸ ਸਿੱਟਦੇ ਨੇ ਥੱਬਾ ਰਹਿੰਦਾ ਹੁੰਦਾ ਉਹ ਸਿੱਟ ਜਾਂਦੀ ਹੈ ਬੈਚਰ ਸੀਬੋ ਮਾਰੀ
ਐਡੀ ਤਾਂ ਨਹੀਂ ਇਹ ਗਾ ਪਹਿਲਵਾਨ ਬਣ ਗਈ ਵੀ ਇਹੀ ਸਾਰੇ ਟੱਬਰ ਨੂੰ ਅੱਗੇ ਲਾਈ ਬੈਠੀ ਆ। ਉਹ ਕਾਂਬਲੀਏ ਕਿਹੜੀਆਂ ਗੱਲਾਂ ਕਰਦੀ ਐ ਤੂੰ, ਇਹ ਸਾਰਾ ਕੁਝ ਏਸੀ ਦੀ ਕਰਿਆ ਕਰਾਇਆ ਹੈ। ਭੈਣੇ ਤੂੰ ਹੁਣੀ ਦੇਖ ਲਾ ਮੇਰੀ ਗੱਲ ਸੁਣ, ਦੇਖ ਬੈਠੀ ਮਾਂ ਭੂਆ ਨੂੰ ਕਿੰਨੀ ਗਲਤ ਬੋਲਦੀ ਹੈਗੀ, ਇਹ ਗੱਲਾਂ ਵਿੱਚ ਬੋਲਣ ਵਾਲੇ ਹੁੰਦੇ ਨੇ ਭਣਾ ਦੀ। ਭੂਆ ਜਦੋਂ ਆ ਕੇ ਇਹਨਾਂ ਨਾਲ ਕੁਛ ਬੋਲਦੀ ਹੈ ਕੀ ਗੱਲ ਭਾਈ, ਉਹਨੂੰ ਤੁਸੀਂ ਇੱਕ ਵਾਰਾਂ ਵੀ ਨਹੀਂ ਕਹਿੰਦੇ ਵੀ ਮੇਰੀ ਮਾਂ ਨੂੰ ਐਂ ਕਾਹਤੋਂ ਬੋਲਦੇ ਹੈ, ਸਾਰੀ ਉਮਰ ਦਾ ਘਰ ਬੰਨੇ ਮੇਰੀ ਮਾਂ ਕਿਹੜਾ ਕੁਛ ਖਰਾਬ ਕਰਕੇ ਆਈ ਹੈ। ਚੱਲ ਕੰਜੂਸੀ ਮੈਂ ਮੰਨਦੀ ਹਾਂ, ਮੈਂ ਕੰਜੂਸ ਹਾਂ, ਮੈਂ ਸੂਮਣੀ ਹਾਂ, ਮੈਂ ਤੁਹਾਡਾ ਬੰਨੇ ਹੀ ਹੈ, ਬਗੈੜਾ ਤਾਂ ਨਹੀਂ ਹੈਗਾ। ਚੱਲ ਮਾਂ ਫਿਰ ਉਹ ਤਾਂ ਤੈਨੂੰ ਸ਼ਾਬਾਸ਼ੇ ਦਿੰਦੇ ਆ ਵੀ ਚੱਲ ਤੂੰ ਘਰ ਬੰਨੇ ਹੈਗਾ। ਆ ਸ਼ਾਬਾਸ਼ੇ, ਆ ਸ਼ਾਬਾਸ਼ੇ, ਡਾਂਗਾ ਨਾ ਕੁੱਟ ਕੁੱਟ ਕੇ ਸ਼ਾਬਾਸ਼ੇ ਦਿੰਦੇ ਹੋ ਤੁਸੀਂ। ਚੱਲ ਮਾਸੀ ਤੂੰ ਛੱਡ ਆ ਗੱਲਾਂ ਨੂੰ, ਇਹ ਤਾਂ ਬਾਅਦ ਚੋਂ ਨਿਬੜੀ ਜਾਊਗੀ ਆਪੇ। ਤੂੰ ਮੈਨੂੰ ਦੱਸ ਕੋਈ ਕੰਮ ਕੁੰਮ ਕਰਾਉਣਾ ਤਾਂ, ਅੱਜ ਤਾਂ ਮੈਂ ਤੇਰੇ ਕੋਲੇ ਮਸਾਂ ਆਈ ਆ। ਕੋਈ ਨਾ ਪੁੱਤ, ਚਾਹ ਪਾਣੀ ਪੀ, ਰੋਟੀ ਟੁੱਕ ਖਾ ਤੂੰ, ਕੋਈ ਨਾ ਫਿਰ ਦੇਖ ਦਿਆਂਗੇ। ਮੇਰੇ ਨਾਲ ਮੇਤੀ ਬਣ ਕੇ ਸਾਰੇ ਬਿਸਤਰੇ ਬੁਸਤਰੇ ਆਈ ਪਏ ਨੇਗੇ, ਉਹ ਤਬਾਹ ਕੇ ਜਾਈ। ਲੈ ਸਾਰਾ ਕੰਮ ਕਰਵਾ ਕੇ ਜਾਊਂਗੀ ਮੈਂ ਤੇਰੇ ਨਾਲ, ਤੂੰ ਟੈਨਸ਼ਨ ਨਾ ਲੈ। ਕੋਈ ਨਹੀਂ, ਮੈਂ ਤੇਰਾ ਪੁੱਤ ਕੁਛ ਨਹੀਂ ਬਣੇ, ਮੇਰੇ ਤਾਂ ਲੱਤ ਦੁਖੀ ਜਾਂਦੀ ਹੈ ਹੁਣ, ਇਹਨੇ ਇਹ ਜੀ ਮਾਰੀ ਹੈ ਸੋਟੀ ਤੇਰੇ ਮਾਸੜ ਨੇ, ਤੇ ਮੈਂ ਤਾਂ ਤੁਰਿਆ ਵੀ ਨਹੀਂ ਜਾਂਦਾ ਜਦ ਮਾਸੜ। ਆਹ ਗੱਲ ਤਾਂ ਗਲਤ ਹੈ ਨਾ। ਉਹ ਭਾਈ ਸ਼ੇਰ ਦੇ ਜਵਾੜੇ ਨੂੰ ਹੱਥ ਪਾਉਣਾ ਕਿਹੜਾ ਸੌਖਾ ਹੈ, ਜਦੋਂ ਪੰਗੇ ਲੈਣਾ ਉਹਨੇ ਹੜਦੀ, ਫਿਰ ਹੋਰ ਕੀ ਕਰੀਏ। ਫਿਰ ਮਾਰਨ ਨਾਲ ਤਾਂ ਕੁਛ ਨਹੀਂ ਹੁੰਦਾ। ਸੌਰਗੇ ਤੂੰ ਤਾਂ ਆਪਦੀਆਂ ਤਰੀਫਾਂ ਬੰਨੀਆਂ ਨੇ, ਭੁੱਲ ਗਈ ਤੈਨੂੰ ਉਹ, ਜੋ ਤੜਕੇ ਬਣਾ ਜਾ ਤਾਂ ਹੁਜ ਮਾਰਦੀ ਤੇਰੇ ਵੀ ਖੜੀ ਹੋ, ਚੱਲ ਕੰਮ ਕਰ। ਫਿਰ ਮੈਂ ਤਾਂ ਕਿੱਤੇ ਲਾਈ ਸੀ ਜਵਾਕੜੀ, ਅੱਜ ਬਗਾਨੇ ਘਰੇ ਗਈ ਹੈਗੀ, ਉੱਥੇ ਕਹਾਉਂਦੀ ਵੀ ਨਹੀਂ ਕੰਮ ਪਿੱਛੇ ਕਿਸੇ ਤੋਂ, ਮੈਂ ਤਾਂ ਸਾਰੇ ਕੰਮ ਲਾਤੀ ਸੀ ਇਹ। ਮੈਨੂੰ ਤਾਂ ਕੋਈ ਗੁੱਸਾ ਨਹੀਂ ਸੀ, ਚੱਲ ਮਾਸੀ ਮੈਨੂੰ ਜਿਵੇਂ ਮਰਜ਼ੀ ਕਰਦੀ ਸੀ, ਕੰਮ ਤਾਂ ਸਾਰਾ ਸਿਖਾਤਾ। ਹਾਂ ਚੱਲ ਵਧੀਆ ਹੋ ਗਿਆ ਤਾਂ ਠੀਕ ਹੈ, ਪਰ ਹੁਣ ਇਹਨੂੰ ਤੂੰ ਜੇ ਆਈ ਆ ਮਾੜਾ ਮੋਟਾ ਤੇ ਬੁੱਥ 'ਚ ਗੱਲ ਵੜ ਜਾ, ਅਸੀਂ ਤਾਂ ਨੱਕ ਨਾ ਲੱਗੀ ਰਾ ਨਗੜ ਨਾਲ ਜ਼ੋਰ ਲਾ ਲਿਆ, ਇਹਦੇ ਨਹੀਂ ਕੋਈ ਗੱਲ ਖਾਨੇ 'ਚ ਵੜਦੀ। ਚੱਲ ਕੋਈ ਨਹੀਂ, ਮੈਂ ਆਪੇ ਗੱਲ ਕਰ ਲੂੰਗੀ, ਜੇ ਗੱਲ ਸਮਝਾਉਣ ਵਾਲੀ ਹੋਈ ਸਮਝਾ ਵੀ ਦੇਵਾਂਗੇ। ਅੱਜ ਡਾਂਗਾ ਸੋਟੀਆਂ ਨਾਲ ਨਹੀਂ ਮਸਲੇ ਹੱਲ ਹੁੰਦੇ ਹੁੰਦੇ, ਇਹ ਮਸਲੇ ਜਵਾਨਾਂ ਨਾਲ ਹੀ ਹੱਲ ਹੁੰਦੇ ਆ। ਚੱਲ ਪੁੱਤ ਛੱਡ ਖੜਾ, ਮੈਂ ਤੈਨੂੰ ਚਾਹ ਦੀ ਕੁੱਟ ਕਰਕੇ ਦਿੰਦੀ ਹੈਗੀ, ਤੇ ਦੇਖ ਲੈ ਜੇ ਇਹਨਾਂ ਦੇ ਖਾਨੇ 'ਚ ਕੋਈ ਗੱਲ ਵੜਦੀ ਹੈ, ਮੈਨੂੰ ਤਾਂ ਲੱਗਦਾ। ਵੀਰੇ ਤੁਸੀਂ ਲੜਾਈ ਵਧਾਉਣਾ, ਆਪਦੇ ਬਹਿ ਕੇ ਸੁਲਝਾ ਲਓ ਜੇ ਕੋਈ ਗੱਲ ਬਣਦੀ ਹੈ। ਉਹ ਭੈਣੇ ਤੈਨੂੰ ਪਤਾ ਹੈ ਇਹ ਮਾਂ ਦਾ ਸੁਭਾਅ ਕਿਹੋ ਜਿਹਾ, ਤੂੰ ਕਾਹਨੂੰ ਇਹਦੇ ਪਿੱਛੇ ਲੱਗ ਕੇ ਨਾ ਇਹਦੀਆਂ ਗੱਲਾਂ ਨਾ ਕਰ, ਇਹ ਤੈਨੂੰ ਕੱਲ ਨੂੰ ਦਿਖਾ ਦੂਗੀ ਆਪਦਾ ਤਜਰਬਾ ਵੀ ਮੈਂ ਕਿਉਂ ਕਿਉਂ ਜੀ। ਆ ਕੀ ਯਾਰ, ਫਿਰ ਉਹੀ ਕਰਕੇ ਕੰਮ ਮੇਰੇ ਖਿਆਲ ਚਲਾ ਕਰਕੇ ਬਹਿ ਤਾ ਚਾਬੀ ਯਾਰ, ਜੋ ਆਖਿਆ ਵੀ ਇੱਟ ਥੱਲੇ ਧਰੋ ਤੇ ਇੱਟ ਥੱਲੋਂ ਚੱਕੋ, ਸਾਂਝਾ ਕੰਮ ਹੈ, ਕਿੰਨੇ ਵਾਰੀ ਗਲੇਸ ਪੈ ਗਿਆ। ਬੜੇ ਯਾਰ ਬਹਿਵਤੀ ਬੰਦੇ ਨਾਲ ਵਾਹ ਪਏ, ਇੰਨੇ ਕਲਾਸ਼ਣੇ ਪਿਓ ਪੁੱਤ, ਇਕੱਠ ਕਰ ਲੈ ਤਾਂ ਸਾਧ ਬਣ ਜਾਂਦੇ ਨੇ, ਸਾਰੀਆਂ ਛੋਟਾਂ ਹੀ ਦੇ ਦਿੰਦੇ ਨੇ। ਹੁਣ ਅਗਲਾ ਕਹਿ ਦਿੰਦਾ ਵੀ ਤੂੰ ਠੇਕਿਆ ਏ ਅਤੇ ਲੈ ਕੇ ਤੂੰ ਪੰਗਾ ਕਿਉਂ ਲਿੱਤਾ, ਤੈਨੂੰ ਲੜਾਈ ਦੀ ਕੀ ਲੋੜ ਸੀ ਦੱਸ। ਪਹਿਲੀ ਬਦਨਾਮ ਅਗਲਾ ਕਹਿੰਦਾ ਤੂੰ ਤਾਂ ਲੜਦੇ ਹੀ ਹਰੇਕ ਨਾਲ, ਸਿੰਘ ਪਸਾਉਣੀ ਪਸਾਉਣੀ ਹੁੰਦੀ ਹੈ, ਤੈਨੂੰ ਤਾਂ ਬਹਾਨਾ ਥਿਉਂਦਾ, ਕੀ ਕੀਤਾ ਜਾਵੇ ਇਹਨਾਂ ਦਾ ਯਾਰ, ਬੜੇ ਕਸੂਤੇ ਫਸੇ। ਚੱਲ ਭਰਜਾਈ ਨਾਲ ਕਰਦੇ ਹਾਂ ਗੱਲ, ਜਾ ਕੇ ਘਰੇ ਫਿਰ ਦੇਖਦੇ ਹਾਂ ਕੀ ਕਹਿੰਦੀ ਹੈ, ਵੀ ਉਹਨੂੰ ਪਤਾ ਹੈ ਕਿ ਬੈਬਤੀ ਕਰ ਗਏ ਦੁਬਾਰੇ। ਠੀਕ ਹੈ ਦੇਖਦੇ ਹਾਂ ਫਿਰ। ਅਮਨ ਪੁੱਤ, ਹਾਂ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਰਾਜ ਦੀ ਭੂਆ ਦਾ ਫੋਨ ਆਇਆ ਸੀ ਸੀਬੋ ਦਾ, ਹੈ ਅਤੇ ਉਹ ਹੁਣ ਮੈਨੂੰ ਕਹਿੰਦੀ ਵੀ ਤੂੰ ਅਮਨ ਨੂੰ ਭਾਈ ਤੋਰ ਦੇ ਇੱਥੇ, ਦੱਸ ਹੁਣ ਮੈਂ ਕੀ ਕਰਾਂ, ਕੀ ਜਵਾਬ ਦੇਵਾਂ ਉਹਨੂੰ। ਉਹ ਜਵਾਬ ਕੀ ਦੇਣਾ, ਤੂੰ ਇਹ ਗੱਲ ਕਹਿਣੀ ਸੀ ਉਹਨੂੰ, ਕਹਿ ਭੂਆ ਤੂੰ ਤਾਂ ਫੋਨ ਕਰ ਦਿੰਦੀ ਆ, ਜਿਹਨੇ ਅਗਲੇ ਨੇ ਆਪਦੇ ਘਰੇ ਲਿਜਾਣਾ ਉਹ ਤਾਂ ਅਗਲੀ ਇੱਕ ਵਾਰੀ ਵੀ ਨਹੀਂ ਆਈ। ਉਹ ਤੂੰ ਉਹੀ ਤਾਂ ਗੱਲ ਹੈ, ਹੁਣ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜੇ ਮੈਂ ਤੈਨੂੰ ਤੋਰ ਵੀ ਦੇਵਾਂ ਉਹਦੇ ਤਾਂ ਵੱਟ ਫੇਰ ਨਹੀਂ ਨਿਕਲਣੇ, ਉਹ ਤਾਂ ਉਵੇਂ ਦੀ ਉਵੇਂ ਹੀ ਰਹੂਗੀ। ਮਾਂ ਆਪਣੇ ਦਿਮਾਗ 'ਤੇ ਤਾਂ ਪਹਿਲੇ ਬਥੇਰੇ ਬੋਝ ਨੇ, ਇੱਕ ਇਹ ਨਵਾਂ ਪਾ ਦਿੰਦੇ ਨੇ, ਤੂੰ ਇਹਨਾਂ ਦੀਆਂ ਗੱਲਾਂ ਤਾਂ ਗੌਲੇ ਨਾ ਕਰ। ਹਜੇ ਮਹੀਨਾ ਦੋ ਮਹੀਨੇ ਮੈਂ ਕਿਤੇ ਨਹੀਂ ਜਾਂਦੀ, ਦੇਖ ਮੇਰੀ ਗੱਲ ਸੁਣ, ਉੱਥੋਂ ਨਾਲੇ ਤਾਂ ਮੈਨੂੰ ਮੇਰੀ ਗੱਲ ਸੁਣ, ਜਿੱਥੇ ਮੈਂ ਡਿਊਟੀ 'ਤੇ ਜਾਣਾ ਉਹ ਦੂਰ ਪੈਣਾ, ਇੱਥੋਂ ਨੇੜੇ ਆ ਕਿਤੇ ਨਹੀਂ, ਹਜੇ ਮੈਂ ਜਾਂਦੀ। ਉਹਨਾਂ ਨੂੰ ਕਹਿ ਕੋਈ ਨਹੀਂ ਮਹੀਨਾ ਦੋ ਮਹੀਨੇ ਦੇਖਦੇ ਆ, ਰਾਜ ਨਾਲ ਮੇਰੀ ਗੱਲ ਹੋਈ ਸੀ, ਉਹ ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਜੋ ਤੇਰਾ ਦਿਲ ਕਰੂ ਤੂੰ ਉਦੋਂ ਆ ਜੀ। ਉਹ ਤਾਂ ਉਹਨੂੰ ਪਤਾ ਕੀ ਹੈ, ਹੁਣ ਤੇਰੀ ਸੱਸ ਨੇ ਉਹਨੂੰ ਸੁਨੇਹਾ ਲਾਇਆ ਸੀ, ਸੀਬੂ ਨੇ ਉਹਨੂੰ ਆਇਆ ਗਾ ਵੀ ਹੁਣ ਇਹ ਕਮਾਊ ਹੋ ਗਈ, ਮੋਏ ਨਾਲ ਤਨਖਾਹ ਮੇਰੇ ਘਰੇ ਆਇਆ ਕਰੂ, ਤੂੰ ਕਿੱਥੇ ਫਿਰਦੀ ਹੈ। ਉਹ ਚੱਲ ਉਹ ਤਾਂ ਠੀਕ ਆ ਮਾਂ, ਜੇ ਤਾਂ ਹੁਣ ਬੰਦਾ ਰਹੇ ਢੰਗ ਨਾਲ ਫਿਰ ਤਾਂ ਚੱਲ ਕੋਈ ਗੱਲ ਨਹੀਂ, ਤਨਖਾਹਾਂ ਤਨਖੂਹਾਂ ਨੂੰ ਕੀ ਆ, ਜਿੱਥੇ ਕਹਿੰਦੇ ਹੁੰਦੇ ਆਪਦਾ ਪਰਿਵਾਰ ਹੁੰਦਾ ਉੱਥੇ ਹੀ ਹੁੰਦਾ ਸਾਰਾ ਕੁਛ, ਆਪਾਂ ਤਾਂ ਇਹ ਚੀਜ਼ ਦਾ ਲਾਲਚੀ ਨਹੀਂ ਕਰਦੇ। ਉਹ ਗੱਲ ਪੈਸੇ ਦੀ ਨਹੀਂ ਕਰਦੀ, ਮੈਂ ਉਹਦੇ ਲਾਲਚ ਦੀ ਗੱਲ ਕਰਦੀ ਹਾਂ, ਉਹ ਤੈਨੂੰ ਕੋਈ ਮੋਹ ਪਿਆਰ ਨੂੰ ਥੋੜ੍ਹੀ ਸਾਦੀ ਹੈ, ਹੁਣ ਤਾਂ ਲਾਲਚ ਜਾਗਿਆ ਪਿਆ ਹੋਣਾ। ਕੋਈ ਗੱਲ ਨਹੀਂ ਮਾਂ, ਫਿਰ ਹੁਣ ਕਿਹੜਾ ਆਪਾਂ ਉਹਨਾਂ ਦੀਆਂ ਗੱਲਾਂ 'ਚ ਆਉਣਾ, ਹੁਣ ਤਾਂ ਚਾਹੇ ਕੁਛ ਮਰਜ਼ੀ ਕਰ ਲਏ ਕੋਈ। ਆਹ ਤੇਰਾ ਚਾਚਾ ਤੁਰਿਆ ਹੁੰਦਾ ਤਾਰਾ। ਅੱਛਾ ਚੱਲ ਕੋਈ ਇੱਧਰ ਬਹਿ ਜਾ ਪੁੱਤ ਤੂੰ। ਹੋਰ ਭਾਈ ਤਕੜੇ ਹੋ? ਹਾਂ ਸਤਿ ਸ਼੍ਰੀ ਅਕਾਲ ਚਾਚਾ। ਸਤਿ ਸ਼੍ਰੀ ਅਕਾਲ। ਹੋਰ ਕਿਵੇਂ, ਠੀਕ ਹੋ? ਹਾਂ ਠੀਕ ਹੈ ਭਾਈ, ਉਹ ਤਾਂ ਭਾਈ ਫਿਰ ਉਹੀ ਪੰਗਾ ਕਰੀ ਕਰਕੇ ਆਏ ਨੇ ਅੱਜ।
पर हुण इत्थे दसो की करे हुण जे कोई देखण वाला होवे फिर तां सबूत कर दईए पंचायत च उहनां नूं नहीं कोई मानदा वी इह माड़े होणगे भाई हुण पंचायत वी रोज सद के की करां मैनूं तां पंचायत तों वी शर्म आउंदी आ पर इह तां ठेठर नेगे इहनां तां किसे दी शर्म नहीं चढ़ी लत्थी दी नहीं ਭਾਈ ਹੁਣ ਤਾਂ ਜਮਾਂ ਪਾਣੀ ਸਿਰ ਤੋਂ ਤੇ ਨੰਗੀ ਜਾਂਦਾ ਹੁਣ ਟੇਕਣ ਵਾਲੇ ਨਹੀਂ ਲੱਗਦੇ ਮੈਨੂੰ ਉਹ ਤੇ ਉਹਨਾਂ ਦਾ ਕਰਨਾ ਪਊ ਹੱਲ ਕੋਈ ਹੁਣ ਚਾਚਾ ਉਹੀ ਗੱਲ ਹੈ ਵੀ ਆਪ ਨੂੰ ਅਗਲੇ ਨੂੰ ਸੰਗ ਸ਼ਰਮ ਚਾਹੀਦੀ ਹੈ ਚਾਚਾ ਹੋ ਕੇ ਨਾ ਐਂ ਕਰੀ ਜਾਂਦਾ ਦੁਸ਼ਮਣਾ ਵਾਂਗੂ ਵੀ ਜਦੋਂ ਤੇਰੇ ਨਾਲ ਗੱਲ ਹੋ ਗਈ ਕੱਲ੍ਹ ਪੰਚਾਇਤ ਇਕੱਠੀ ਕਰਕੇ ਹਟਿਆ ਰੋਜ਼ ਰੋਜ਼ ਹੁਣ ਚਾਰ ਬੰਦੇ ਘਰੇ ਇਕੱਠੇ ਕਰਦੇ ਹਾਂ ਅਗਲਾ ਕਹਿੰਦਾ ਲੈ ਇਹਨਾਂ ਨੇ ਜਮੀਨ ਕੰਜਰਖਾਨਾ ਫੜ ਲਿਆ ਅਸੀਂ ਤਾਂ ਪੰਚਾਇਤ 'ਚ ਉਦੋਂ ਨਹੀਂ ਗਏ ਸੀ ਜਦੋਂ ਉਹ ਕਾਗਜ਼ ਪੱਤਰ ਤਿਆਰ ਕਰਾਈ ਬੈਠੇ ਮੈਂ ਤਾਂ ਉਦੋਂ ਵੀ ਮਾਂ ਦਾ ਮੂੰਹ ਮੰਨਿਆ ਮੈਂ ਕਿਹਾ ਮਾਂ ਬੋਲਣ ਹੁਣ ਕੀ ਕਰੀਏ ਫਿਰ ਅਗਲਾ ਕਹਿ ਦੂਗਾ ਲੈ ਅਗਲਾ ਮਾਂ ਮਾਤੀਆਂ ਨੂੰ ਕੱਲੀਆਂ ਨੂੰ ਤਾਂ ਪਾਉਂਦਾ ਇਹ ਤਾਂ ਹੁਣ ਭਾਈ ਰੋਜ਼ ਸਿੰਘ ਮਿੱਟੀ ਚੱਕੀ ਰੱਖਦੇ ਇਹਨਾਂ ਦਾ ਤਾਂ ਕੋਈ ਇਲਾਜ ਨਹੀਂ ਦੇਖ ਮੇਰੀ ਗੱਲ ਸੁਣ ਹੁਣ ਪੰਚਾਇਤ ਤਾਂ ਨਹੀਂ ਮੈਂ ਕਰਦੀ ਇਕੱਠੀ ਠੀਕ ਹੈ ਹੁਣ ਤਾਂ ਮੈਂ ਜਾਊਂ ਸਿੱਧੇ ਮੱਥੇ ਉਹਨੂੰ ਕਹੂੰ ਭਾਈ ਚਾਬੀ ਦੇ ਦੇ ਜੇ ਨਾ ਚਾਬੀ ਦਿੱਤੀ ਬਾਈ ਤੂੰ ਉਹ ਜਿੰਦਾ ਆ ਭਾ ਨਦੀ ਫਿਰ ਦੇਖਾਂ ਕੀ ਕਰਦੇ ਹੋਰ ਤਾਂ ਕੋਈ ਇਲਾਜ ਨਹੀਂ ਬਈ ਜਿੰਦੇ ਹੀ ਤੋੜਨਾ ਹੋਰ ਤਾਂ ਕੁਝ ਕਰ ਨਹੀਂ ਸਕਦੇ ਹੁਣ ਠੇਕੇ ਵਾਲੀ ਪਿੱਛੇ ਤਾਂ ਮੈਂ ਵੀ ਜਿਹੜਾ ਵਾਲੇ ਖੱਡੇ 'ਚ ਪੈਂਦਾ ਥੋੜਾ ਨਹੀਂ ਲੱਗਦਾ ਅਗਲਾ ਕੂਆ ਵੀ ਕੀ ਖੱਟਿਆ ਤੂੰ ਉਹੀ ਤਾਂ ਹੈ ਉਹਨੂੰ ਚੌਰੇ ਨੂੰ ਚਾਹੀਦਾ ਬਾਈ ਵੀ ਇਹਨਾਂ ਨੂੰ ਜਵਾਕਾਂ ਨੂੰ ਸਮਝਾ ਕੇ ਰੱਖੇ ਚੱਲ ਕੋਈ ਗੱਲ ਨਹੀਂ ਚਾਚਾ ਅਸੀਂ ਗਲਤੀ ਮੰਨਦੇ ਹਾਂ ਤਾਂ ਇੱਥੋਂ ਸਾਨੂੰ ਵੀ ਨਹੀਂ ਸੀ ਪਤਾ ਵੀ ਇਹ ਐਡਾ ਸਿਆਪਾ ਖੜਾ ਕਰ ਲੈਣਗੇ ਤੈਨੂੰ ਤਾਂ ਬਿਣ ਮਤ ਵਾਲੀ ਵਿਪਤਾ ਪਈ ਹੈਗੀ ਤੂੰ ਤਾਂ ਸਾਡਾ ਬਾਂਹ ਠੇਕੇ 'ਤੇ ਲੈ ਕੇ ਹੀ ਸੋਚਦਾ ਹੋਏਗਾ ਵੀ ਮੈਂ ਤਾਂ ਐਵੇਂ ਗਲਤੀ ਕਰ ਬੈਠਾ ਨਹੀਂ ਭਾਈ ਗਲਤੀ ਕੋਈ ਨਹੀਂ ਇਹ ਤਾਂ ਦੇਖ ਕੇ ਇਹਨਾਂ ਦੇ ਹਾਲਾਤ ਨਾ ਐਂ ਗੁੱਸਾ ਆਉਂਦਾ ਸੀ ਵੀ ਇਹਨਾਂ ਨੇ ਕੁੜੀ ਸਮਝ ਰੱਖੀ ਹੈ ਇਹ ਤਾਂ ਇਸੇ ਗੁੱਸੇ 'ਚ ਲੈਤਾ ਵੀ ਇਹਨਾਂ ਨੂੰ ਬੰਦਾ ਟੱਕਰੇ ਨਹੀਂ ਕੋਈ ਇਹ ਮੈਂ ਤਾਂ ਲੈਤਾ ਜੀ ਇਸ ਕੁਝ ਸੱਚ ਜਾਣੋ ਵੀ ਇਸੇ ਗੁੱਸੇ 'ਚ ਲੈਤਾ ਸੀ ਵੀ ਇਹਨਾਂ ਨੂੰ ਦੇਖ ਹੀ ਲੈਣ ਦੇ ਇਹਨਾਂ ਨੇ ਕੁੜੀ ਤਕਾ ਰੱਖੀ ਹੈ ਇਕੱਲੀ ਬਾਈ ਇਸੇ ਗੱਲ ਦਾ ਤਾਂ ਫਿਰ ਇਹ ਫਾਇਦਾ ਉਠਾਉਂਦੇ ਆ ਚੱਲ ਅਸੀਂ ਤਾਂ ਮਾਵਾਂ ਧੀਆਂ ਤਾਂ ਚੁੱਪ ਸੀ ਬਾਈ ਹੁਣ ਜਦੋਂ ਭੋਰਾ ਭੋਰਾ ਹੁੰਦੇ ਦੀ ਇਹਨਾਂ ਦੀ ਮਾਂ ਮੁੱਕ ਗਈ ਠੀਕ ਹੈ ਮੈਂ ਤਾਂ ਚੱਲ ਇਹਨਾਂ 'ਚ ਕੋਈ ਫਰਕ ਨਹੀਂ ਸੀ ਰੱਖਿਆ ਆਪਦੇ ਜਵਾਕਾਂ ਵਾਂਗੂ ਪਾਲਿਆ ਸੀ ਅਸੀਂ ਤਾਂ ਉਸ ਸ਼ਰਮ ਨੂੰ ਚੁੱਪ ਕਰਦੇ ਹਾਂ ਪਰ ਇਹਨਾਂ ਦੇ ਨਹੀਂ ਗੱਲ ਯਾਦ ਚੇਤੇ ਇਹ ਸਭ ਨੂੰ ਪਤਾ ਬਾਈ ਇਹ ਤਾਂ ਕੋਈ ਲੋਕੀ ਗੱਲ ਨਹੀਂ ਕਿਵੇਂ ਪਾਲੇ ਸੀ ਕਿਵੇਂ ਨਾ ਚੱਲ ਕੋਈ ਨਹੀਂ ਚਾਚਾ ਹੁਣ ਤੂੰ ਫਿਕਰ ਨਾ ਕਰ ਅਸੀਂ ਜਾਵਾਂਗੀਆਂ ਮਾਵਾਂ ਧੀਆਂ ਕੋਈ ਉਹਨਾਂ ਨਾਲ ਲੜਾਈ ਨਹੀਂ ਕਰਦੇ ਪਿਆਰ ਨਾਲ ਪੁੱਛਾਂਗੇ ਵੀ ਭਾਈ ਚਾਬੀ ਕਿਉਂ ਨਹੀਂ ਤਰ ਕੇ ਜੇ ਤਾਂ ਚਾਬੀ ਦਿੰਦੇ ਹੋਏ ਠੀਕ ਆ ਨਹੀਂ ਮਾਰੀ ਥੋੜੀ ਜਿੰਦੇ ਤੇ ਫਿਰ ਕੀ ਕਰ ਲੈਣਗੇ ਮੁੜ ਕੇ ਫਿਰ ਦੇਖੀ ਜਾਊ ਜਿਹੜਾ ਕੁਛ ਹੋਊਗਾ ਹਾਂ ਉੱਥੇ ਜੇ ਦੇਖ ਕੇ ਉਹੀ ਗੱਲ ਜਿੰਦਾ ਤੋੜਨ ਤੋਂ ਪਹਿਲਾਂ ਦੇਖ ਕੇ ਉਹਨਾਂ ਨੇ ਵਿਵਤ ਕਰਨੀ ਹੈ ਤੇ ਮੈਂ ਇਹ ਸੋਚਦਾ ਵੀ ਕਿਤੇ ਗਲਤ ਪਾਸੇ ਨਾ ਗੱਲ ਤੁਰ ਜੇ ਕੋਈ ਗੱਲ ਨਹੀਂ ਗਲਤ ਪਾਸੇ ਤਾਂ ਕੀ ਕਰੂ ਮੈਂ ਤੋੜੂੰਗੀ ਉੱਥੇ ਜਿੰਦਾ ਫਿਰ ਮੇਰਾ ਤਾਂ ਕੀ ਕਰ ਲੈਣਗੇ ਜੇ ਤੈਨੂੰ ਨਾ ਬਈ ਮੇਰੀ ਗੱਲ ਸੁਣ ਕੁੜੀ ਕੀ ਸੋਹਣੀ ਲੱਗਦੀ ਜਿੰਦਾ ਤੋੜਨੀ ਕੋਈ ਮੇਰੀ ਗੱਲ ਸੁਣੋ ਬਗਾਨਾ ਨਾ ਸਮਝੋ ਛੋਟੇ ਪਿੱਛੇ ਲੜਨ ਨੂੰ ਤਿਆਰ ਹੈ ਬੰਦੇ ਇਹਨਾਂ ਨੂੰ ਬਣਾਉਣਾ ਜ਼ਰੂਰ ਹੈ ਬਈ ਮੇਰੀ ਗੱਲ ਸੁਣ ਸਾਰਾ ਪਿੰਡ ਮੈਂ ਵੀ ਹੁਣ ਇਹਨਾਂ ਤੋਂ ਅੱਕੀ ਪਈ ਐ ਆਰੀ ਲੈ ਕੇ ਮੈਂ ਚਲੂ ਇਹਨਾਂ ਦਾ ਜਿੰਦਾ ਮੈਂ ਵੱਢੂ ਦੇਖਾਂ ਇਹ ਕੀ ਕਰਦੇ ਆ ਨਹੀਂ ਕੋਈ ਨਹੀਂ ਜਿੰਦਾ ਤਾਂ ਮੈਂ ਵੱਢ ਦੂ ਜਿੰਦੇ ਪਿੱਛੇ ਇਹ ਨਾ ਆਖੋ ਤੁਸੀਂ ਵੀ ਇਹ ਟਲਦਾ ਜਿੰਦਾ ਮੈਂ ਵੱਢ ਦੂ ਕੋਈ ਨਹੀਂ ਪਰ ਮੈਂ ਸੋਥੋਂ ਹੀ ਛੋਟ ਲੈਣਾ ਹੈ ਵੀ ਤੁਸੀਂ ਨਾ ਆਖੋ ਵੀ ਤੂੰ ਭਾਈ ਸਾਨੂੰ ਪੁੱਛਿਆ ਨਹੀਂ ਦੱਸਿਆ ਨਹੀਂ ਖੁੱਲੀ ਛੁੱਟੀ ਹੈ ਨਹੀਂ ਨਹੀਂ ਕੁਛ ਨਹੀਂ ਕਹਿੰਦਾ ਕੋਈ ਚਾਚਾ ਕੋਈ ਗੱਲ ਨਹੀਂ ਆਪਾਂ ਕੇਰਾਂ ਅਗਲੇ ਨਾਲ ਗੱਲ ਕਰਦੇ ਹਾਂ ਆਪਾਂ ਫੇਰ ਵੀ ਆਪਦੇ ਸਰ ਗੱਲ ਨਹੀਂ ਲੈਂਦੇ ਕੱਲ ਨੂੰ ਆਪਾਂ ਚਾਰ ਬੰਦਿਆਂ 'ਚ ਗੱਲ ਦੇਣੀ ਆ ਜਾਂਦੀ ਹੁੰਦੀ ਹੈ ਚੱਲ ਤੁਸੀਂ ਬੈਠੋ ਮੈਂ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ ਫਿਰ ਕੋਈ ਨਹੀਂ ਜਾ ਆਵਾਂਗੇ ਅਸੀਂ ਮਾਮਾ ਦੀ ਚੱਲ ਜਾ ਬਣਾ ਲਾ ਇਹ ਤਾਂ ਸੱਪ ਦੇ ਮੂੰਹ 'ਚ ਕੇਲੜੀ ਵਾਲੀ ਗੱਲ ਹੋ ਗਈ ਬਾਈ ਜੇ ਡਰਦੇ ਆ ਤਾਂ ਉਹ ਸਿਰ ਚੜਨਗੇ ਸੋ ਤਾਂ ਜ਼ਮੀਨ ਹੋਣਗੇ ਉਹੀ ਹੈ ਬਾਈ ਜੇ ਨਹੀਂ ਡਰਦੇ ਤਾਂ ਮਤਲਬ ਕੋਈ ਨੁਕਸਾਨ ਕਰਨਾ ਪਊ ਉਹੀ ਹੈ ਬਈ ਡਰਦਿਆਂ ਨੂੰ ਡਰਾਉਂਦੇ ਹੁਣ ਕਿੰਨਾ ਕੁ ਚਿਰ ਡਰੀ ਜਾਈਏ ਇਹਨਾਂ ਦੇ ਮੂਹਰੇ ਬਸ ਕੋਈ ਨਹੀਂ ਭਾਈ ਫਿਰ ਹੁਣ ਹੱਲ ਕਰਨਾ ਪਊਗਾ ਹੋਰ ਤਾਂ ਕੋਈ ਹੱਲ ਨਹੀਂ ਇਹਨਾਂ ਦਾ ਤੇ ਕਦੇ ਤਾਂ ਸੁਧਰ ਜਿਓ ਤੁਸੀਂ ਮਾੜੀ ਮੋਟੀ ਸ਼ਰਮ ਮੰਨ ਲਓ ਕਿਉਂ ਸਾਡਾ ਅੰਤ ਲਿਆਂਦਾ ਹੈ ਉਹ ਕਾਹਦੇ ਵਾਸਤੇ ਤੇਰਾ ਅੰਤ ਲਿਆਂਦਾ ਕੀ ਹੋ ਗਿਆ ਹੁਣ ਕੱਲ ਨਿਬੜਦਾ ਗਿਆ ਸਾਰਾ ਕੁਛ ਦੇਖ ਲੈ ਪੁੱਤ ਐਂ ਕਰਦਾ ਜਿਵੇਂ ਇਹਨੂੰ ਕੁਛ ਪਤਾ ਹੀ ਨਹੀਂ ਹੁੰਦਾ ਹੁਣ ਮੁੰਡੇ ਨੂੰ ਪੁੱਛ ਜੁੰਡਲ ਜੀ ਨੂੰ ਆਪਦੇ ਨੂੰ ਹੁਣ ਚਾਬੀ ਕਿੱਥੇ ਉਹ ਭਾਈ ਕਾਹਦੇ ਨਾਲ ਹੱਥ ਚੱਕ ਲਈ ਚਾਬੀ ਉੱਥੇ ਹੋ ਗਈ ਓਏ ਹਰਜੀਤ ਓ ਹਰਜੀਤ ਕੀ ਹੈ ਬਾਪੂ ਚਾਬੀ ਕਿੱਥੇ ਹੈਗੀ ਚਾਬੀ ਕਿੱਥੇ ਖੇਤੀ ਪਈ ਹੈਗੀ ਖੇਤ ਤਾਂ ਹੈਗੀ ਆ ਭਾਈ ਫਿਰ ਤੁਸੀਂ ਦਿਮਾਗ ਹਿੱਲਿਆ ਤਾਰੇ ਦਾ ਜਿਹੜਾ ਘਰੇ ਆਇਆ ਹੈਗਾ ਖੇਤਾਂ 'ਚ ਜਿੰਦਾ ਲਾ ਕੇ ਆਇਆ ਖਬਰੋ ਚਾਬੀ ਕਿੱਥੇ ਹੈ ਉਹ ਬੰਦਾ ਪਿੰਡੋਂ ਕੱਢਿਆ ਹੋਇਆ ਉਹ ਢੋਲ ਜਾਂ ਮਾਣ ਨਹੀਂ ਹੈਗਾ ਕਿਸੇ ਗੱਲ ਤੇ ਉਹ ਉਂਗਲੀ ਉਂਗਲਾ ਲਾ ਕੇ ਲੜਾਉਣ ਨੂੰ ਫਿਰਦਾ ਸੋਡੇ ਵਾਲੇ 12 ਕਿੱਲੇ ਰੱਬਣ ਨੂੰ ਫਿਰਦਾ ਉਹ ਹਾਂ ਉਹ ਸਿਰ ਲਾ ਦੇ ਆਪਣੀਆਂ ਬਹਿਬਤਾਂ ਨਾ ਹੁਣ ਹੋ ਕੀ ਗਿਆ ਮੈਨੂੰ ਦੱਸ ਤਾ ਦੋ ਚਾਬੀ ਕਿੱਥੇ ਆਏ ਦੱਸ ਦੇ ਤੂੰ ਚਾਬੀ ਦਾ ਕੋਠੇ ਕੋਲੇ ਵੀ ਰਾਤ ਪਾਣੀ ਲਾ ਕੇ ਆਇਆ ਜਿਹੜਾ ਮੂਰੇ ਡਲਾ ਪਿਆ ਉਹਦੇ ਹੇਠਾਂ ਪੀਏ ਚਾਬੀ ਤੁਹਾਨੂੰ ਕਿਹਾ ਕਿ ਨਹੀਂ ਚਾਬੀ ਮੈਂ ਚੱਕ ਕੇ ਅੱਛਾ ਪੱਕਾ ਚਾਬੀ ਉੱਥੇ ਹਾਂ ਤੁਹਾਨੂੰ ਕਿਹਾ ਕਿ ਨਹੀਂ ਹੈਗਾ ਨਹੀਂ ਨਾਲੇ ਤੁਸੀਂ ਉਹਦੇ ਉਹੀ ਤਾਂ ਗੱਲ ਕੀਤੀ ਸੀ ਵੀ ਚਾਬੀ ਇੱਥੇ ਰੱਖ ਕੇ ਜਾਇਆ ਕਰੋ
ਚਾਬੀ ਭਾਈ ਜਿਹੜਾ ਹੁਣ ਜਿਹਨੇ ਬਾਹਣ ਠੇਕੇ ਤੇ ਰਹਿਤਾ ਉਹੀ ਕਹੂ ਹੁਣ ਮੈਂ ਤਾਂ ਉੱਥੇ ਪਾਣੀ ਲਾਉਣ ਜਾਣ ਨਹੀਂ ਰਹੀ ਨਹੀਂ ਉਹ ਤਾਂ ਕੰਜਰ ਆ ਲੜਾਉਂਦਾ ਫਿਰਦਾ ਆਪਾਂ ਨੂੰ ਨਾ ਮੇਰੀ ਗੱਲ ਸੁਣ ਹੁਣ ਉੱਥੇ ਘਰੇ ਆਇਆ ਹੇਵੜ ਹੇਵੜ ਢਿੱਡ ਹਲਾਉਂਦਾ ਫੋਨ ਨਹੀਂ ਕਰ ਸਕਿਆਗਾ ਮੈਂ ਦੱਸ ਦਿੰਦਾ ਕਿੱਥੇ ਪਈ ਆ ਚਾਬੀ ਮੈਂ ਲਾ ਤਾਰੇ ਨੂੰ ਚਾਬੀ ਤਾਰੇ ਨੂੰ ਅਗਲੇ ਨੂੰ ਸਿੱਧੇ ਮੂੰਹ ਬੋਲ ਦੇਵੋਗੇ ਪੁੱਤ ਨਾਲੇ ਫੋਨ ਵੀ ਉਹਨੇ ਕਰਿਆ ਹੋਊ ਇਹਨਾਂ ਨੇ ਫੋਨ ਕੀ ਕੰਜਰਾਂ ਨੇ ਚੱਕਿਆ ਹੋਊਗਾ ਲੈ ਨਾਲੇ ਬਾਈ ਉਹਦਾ ਮਤਲਬ ਹੀ ਨਹੀਂ ਤੁਹਾਨੂੰ ਫੋਨ ਕਰਨ ਦਾ ਜਦੋਂ ਕੱਲ ਪੰਚਾਇਤ ਦੇ ਵਿੱਚ ਗੱਲ ਹੀ ਇਹ ਹੋਈ ਹੈ ਵੀ ਉੱਥੇ ਚਾਬੀ ਬਾਈ ਤੁਸੀਂ ਧਰ ਕੇ ਆਓਗੇ ਨਾ ਉਹ ਚਾਬੀ ਲਿਆਵੇ ਨਾ ਉਹ ਲਿਆਵੇ ਉਹ ਪੁੱਤ ਜਦੋਂ ਚਾਬੀ ਉੱਥੇ ਪਈ ਆ ਹੁਣ ਅਸੀਂ ਕੀ ਕਰੀਏ ਹੁਣ ਜਦੋਂ ਤਾਰੇ ਦੀ ਸਾਲੇ ਦੇ ਟਿੱਚ ਬਾਟਲ ਨੇ ਅੱਖਾਂ ਨਹੀਂ ਹੈਗੀਆਂ ਦਿਸੀਆਂ ਨਹੀਂ ਉਹਨੂੰ ਅਸੀਂ ਕੀ ਕਰੀਏ ਦੱਸੋ ਪੱਕੀ ਗੱਲ ਆ ਵੀ ਚਾਬੀ ਉੱਥੇ ਆ ਤਿਆਰ ਦੇ ਹੁਣ ਕਹੀ ਤਾਂ ਜਾਂਦਾ ਨੇ ਉੱਥੇ ਪਈ ਹੈ ਜਮਾ ਇੱਟੇ ਠਾਂ ਪਈ ਹੈ ਜਾ ਕੇ ਅੱਛਾ ਆਏ ਕਰ ਇੱਕ ਮਿੰਟ ਚੱਲ ਮੇਰੇ ਨਾਲ ਚੱਲ ਚਾਬੀ ਚੱਲ ਤੁਰ ਜਾਓ ਦੇ ਕੇ ਚਾਬੀ ਜਾ ਕੇ ਕੀ ਹੈ ਇਹ ਨਹੀਂ ਜਦੋਂ ਕਹਿ ਹੀ ਦਿੱਤਾ ਉੱਥੇ ਪਈ ਹੈ ਜਾ ਕੇ ਭਾਈ ਦੇਖ ਲਓ ਤਾਰੇ ਨੂੰ ਨਾਲ ਲੈ ਜਾਓ ਤਾਰੇ ਤੂਰੇ ਨੂੰ ਕਿਸੇ ਨੂੰ ਨਾਲ ਅਸੀਂ ਨਹੀਂ ਜਾਣਾ ਤੂੰ ਜਾ ਚਾਬੀ ਫੜਾਇਆ ਜਾ ਕੇ ਜਾ ਭਾਜ ਤਾਰੇ ਦਾ ਕੰਮ ਆ ਜਾ ਕੇ ਤਾਰਾ ਦੇਖੇ ਮੇਰੀ ਗੱਲ ਸੁਣ ਜੇ ਚਾਬੀ ਉੱਥੋਂ ਨਾ ਨਿਕਲੀ ਨਾ ਮੁੜ ਕੇ ਪਾਣੀ ਨਹੀਂ ਲਾਉਣ ਦੇਣਾ ਇਹ ਸਭ ਲਾ ਲਈ ਮਾਂ ਮੇਰੀ ਗੱਲ ਸੁਣ ਫੇਰ ਅਗਲਾ ਉਹੀ ਗੱਲ ਹੈ ਦਿਮਾਗ ਨਾ ਮੇਰਾ ਵਕੀਲ ਨਾਲ ਆਗਾ ਐਦੀ ਗੱਲ ਤੋਂ ਮੈਂ ਉਹਦੀ ਬੁੱਝ ਗਈ ਚਾਬੀ ਇਹਦੇ ਕੋਲੇ ਘਰੇ ਪਈ ਹੈ ਪਖੰਡ ਕਰਦੇ ਨੇ ਭਾਈ ਚਾਬੀ ਸੱਚਾ ਹੁੰਦਾ ਨਾ ਹੁਣ ਤੁਰ ਪੈਂਦਾ ਮੇਰੇ ਨਾਲ ਮੇਰੀ ਗੱਲ ਸੁਣ ਆ ਦੇ ਹੱਥ ਜੋੜੇ ਚਾਬੀ ਸਾਡੇ ਕੋਲ ਹੈ ਨਹੀਂ ਜਾਂ ਤਾਰੇ ਨੂੰ ਲੈ ਜਾ ਉੱਥੇ ਪਈ ਹੈ ਚਾਬੀ ਅਸੀਂ ਤਾਂ ਸਾਰੀ ਰਾਤ ਦੇ ਥੱਕੇ ਪਏ ਆ ਤੂੰ ਬਿਲਦੀ ਨੇ ਇਸ ਕੰਮ ਵਾਸਤੇ ਤੂੰ ਤਾਂ ਬਿਲਦੋਂ ਤੁਰ ਪੈਂਦੀ ਆ ਅਸੀਂ ਕਿਹੜਾ ਬਿਲਦੀ ਆ ਵੀ ਰੋਜ਼ ਇੱਥੇ ਤੇਰੇ ਘਰੇ ਆ ਜਾ ਕਰੀ ਤਾਰਾ ਹੀ ਰਿਸ਼ਤੇਦਾਰ ਬਣਾ ਰੱਖਿਆ ਇਹਨਾਂ ਨੇ ਤਾਂ ਹਰ ਜਗ੍ਹਾ ਤਾਰਾ ਤਾਰਾ ਲਾਈ ਹੋਈ ਆ ਪਤਾ ਨਹੀਂ ਕੀ ਪਤਾ ਨਹੀਂ ਤੁਹਾਨੂੰ ਐਡਾ ਕਿੱਡਾ ਸਕਾ ਗਾ ਹੁਣ ਤਾਂ ਤੁਹਾਡੇ ਅੱਗ ਮੱਚੀ ਪਈ ਹੈ ਵੀ ਜ਼ਮੀਨ ਤਾਰੇ ਨੂੰ ਕਾਹਤੋਂ ਦੇ ਦਿੱਤੀ ਹਰਜੀਤ ਕੀ ਕਰੀਏ ਬਾਈ ਜ਼ਿੰਦਗੀ ਤੋਂ ਹੀ ਵਿਸ਼ਵਾਸ ਉੱਠ ਗਿਆ ਮੇਰੇ ਸਕਿਆ ਨੇ ਦੇਖ ਮੈਨੂੰ ਕਿੰਨਾ ਪਿਆਰ ਦਿੱਤਾ ਮੈਂ ਤਾਂ ਉਸੇ ਪਿਆਰ ਨਾਲ ਹੀ ਮੈਨੂੰ ਲੋੜ ਹੀ ਨਹੀਂ ਕਿਸੇ ਦੇ ਪਿਆਰ ਦੀ ਮੇਰੇ ਭਰਾ ਨੇ ਮੈਨੂੰ ਇੰਨਾ ਪਿਆਰ ਦਿੱਤਾ ਮੇਰੀ ਭਾਬੀ ਨੇ ਮੈਨੂੰ ਇੰਨਾ ਪਿਆਰ ਦਿੱਤਾ ਆ ਚਾਚਾ ਦੇਖ ਮੇਰਾ ਬੈਠਾ ਮਿਆਂ ਵਰਗਾ ਸਾਰਾ ਕੁਝ ਕਰ ਕਰਾ ਕੇ ਆਹੀ ਕੁਝ ਸਿਲਾ ਦਿੰਦੇ ਹੁੰਦੇ ਆ ਪਤਾ ਹੀ ਆ ਸਾਫ ਦਾ ਪੈਣੀ ਸਿੱਕਦਾਂ ਸਾਡੇ ਇਹ ਹਾਂ ਜਿਹੜੇ ਤੁਸੀਂ ਸ਼ੈਂਪਾਂ ਪਾਈਆਂ ਉਹ ਨਹੀਂ ਤੁਹਾਡੇ ਯਾਦ ਹੈਗੀ ਉਹ ਤੈਨੂੰ ਦਿਸਦੇ ਹੀ ਨਹੀਂ ਸ਼ੈਂਪਾਂ ਤੇ ਤੇਰੇ ਭਰਾ ਨੇ ਪਾਈਆਂ ਨੇ ਸਾਰੀਆਂ ਬਹਿ ਤੋਸੇ ਦੀ ਕਰੀ ਹੋਈ ਆ 15 ਵਾਰ ਕਹਤਾ ਤੇਰਾ ਖੋਪੜੀ ਨਹੀਂ ਕੰਮ ਕਰਦਾ ਤੇਰੇ ਨਾਲ ਕੀ ਬੋਲਾਂ ਚਾਚਾ ਇਹ ਗੱਲ ਨਾ ਕਦੇ ਬਹਿ ਕੇ ਨਾ ਆਪਦੇ ਮੰਜੇ ਥੱਲੇ ਸੋਟੀ ਜ਼ਰੂਰ ਮਾਰੀ ਕਦੇ ਤਾਂ ਬਹਿ ਕੇ ਗੱਲਾਂ ਸੋਚੀ ਨਾ ਵੀ ਅਸੀਂ ਕਰਦੇ ਕੀ ਆ ਤੇ ਕੀ ਕਮਾਉਣੇ ਆ ਹਰਜੀਤ ਇੱਕ ਦਿਨ ਇੱਕ ਘੰਟਾ ਸੋਚ ਕੇ ਦੇਖ ਵੀ ਅਸੀਂ ਕੀ ਕਰਦੇ ਇਹਨਾਂ ਨਾਲ ਤੈਨੂੰ ਫੇਰ ਪਤਾ ਲੱਗੂਗਾ ਉਹਦੀ ਤਾਂ ਕੋਈ ਗੱਲ ਨਹੀਂ ਨਾ ਮੈਨੂੰ ਚਾਬੀ ਧਿਆਉ ਮੈਂ ਤੇਰਾ ਤਲਾਹ ਦੇਣੀ ਆਈ ਸੀ ਠੀਕ ਹੈ ਨਾ ਚਾਬੀ ਧਿਆਉ ਮਾਰ ਕੇ ਥੋੜੀ ਮੈਂ ਜਿੰਦਾ ਤੋੜ ਦੂੰ ਉਹਦਾ ਤਾਂ ਚੱਲ ਕੋਈ ਗੱਲ ਨਹੀਂ ਕਰ ਲਓ ਵਹਿਰ ਤਾਂ ਤੁਹਾਨੂੰ ਆਏਗਾ ਵੀ ਵੱਧ ਕੇ ਬਲੱਡ ਮੇਰੀ ਮਾਂ ਮਰ ਜੇ ਆਹ ਚੀਜ਼ ਨੂੰ ਫਿਰਦੇ ਹੋ ਨਹੀਂ ਭਾਈ ਅਸੀਂ ਨਹੀਂ ਚਾਹੁੰਦੇ ਵੀ ਇਹ ਮਰ ਜੇ ਉਹ ਵੀ ਦਿਨ ਦੂਰ ਨਹੀਂ ਜਿੱਦਾਂ ਦੇਖੀ ਤਾਰੇ ਨੇ ਤੁਹਾਡੀ ਜ਼ਮੀਨ ਹੜੱਪ ਲਈ ਕੋਈ ਹੜੱਪ ਲੈ ਸਾਨੂੰ ਤਾਂ ਸਾਰੇ ਉਹਦੇ ਕਰਨ ਠੇਕੇ ਤੇ ਲੈਂਦਾ ਨਾ ਜਦੋਂ ਸਾਡੇ ਪਰਿਵਾਰ ਵਾਲੀ ਲਟੇਰੇ ਬਣੇ ਪਏ ਨੇ ਮੈਂ ਕਿਸੇ ਨੂੰ ਕੀ ਕਹਿ ਦੂੰ ਉਹ ਤਾਂ ਬਗਾਨਾ ਹੈ ਉਹਤੇ ਤਾਂ ਮੈਨੂੰ 1% ਵੀ ਗੁੱਸਾ ਨਹੀਂ ਆਉਣਾ ਉਹ ਤਾਂ ਮੈਂ ਕਹਿ ਦੂੰ ਵੀ ਬਗਾਨਾ ਜਦੋਂ ਤੁਸੀਂ ਮੇਰੇ ਆਪਦੇ ਪਰਿਵਾਰਕ ਲਟੇਰੇ ਬਣੇ ਪਏ ਹੋ ਕਿਸੇ ਨੂੰ ਮੈਂ ਕੀ ਕਹਿ ਲੂੰ ਫੇਰ ਕਿਉਂ ਤਾਰੇ ਨੂੰ ਪਿੱਛੇ ਪਿੱਛੇ ਲਾਉਂਦੀਆਂ ਫਿਰਦੀਆਂ ਤੂੰ ਚੁੱਪ ਕਰ ਜਾ ਭਾਬੀ ਚੱਲ ਪੁੱਤ ਤੂੰ ਕੰਮ ਕਰ ਜਾ ਜਾ ਉੱਥੇ ਮੱਤ ਦੇ ਰਿਆ ਕਰ ਵੀ ਵੱਡੇ ਛੋਟੇ ਨੂੰ ਕਿਵੇਂ ਬੋਲੀਦਾ ਉਹਦੇ ਤੂੰ ਲਾਤੀ ਬੋਲਣਾ ਤੁਸੀਂ ਲਾਤੀ ਬੋਲਣਾ ਉਹਦੇ ਦੂਰ ਨਹੀਂ ਚਾਚਾ ਜਿੱਦੇ ਤੇਰੀ ਦਾੜੀ 'ਚ ਹੱਥ ਪਾ ਲੂਗਾ ਜਮਾ ਕੋਈ ਨਾ ਪਿਛੂਆਂ ਨਾਲ ਕੀ ਮੱਥਾ ਮਾਰਨਾ ਤੁਸੀਂ ਆਪਦੀਆਂ ਗੁੱਤਾਂ ਬਚਾ ਕੇ ਰੱਖੋ ਮੇਰੀ ਦਾੜੀ ਦਾ ਸਰ ਜੂਗਾ ਦੇਖ ਲੈ ਗੱਲ ਕਰਦੇ ਸੀ ਕਿ ਕੀ ਸਲਾਹ ਦਿੱਤਾ ਉਦੋਂ ਜਮਾ ਨਹੀਂ ਸੋਚਿਆ ਵੱਡੇ ਬਾਬੇ ਨੇ ਬਿੱਤਾ ਇਹਨਾਂ ਸਾਰਾ ਕੁਝ ਕਰਾਤਾ ਮੋਟਰ ਉਹਦੇ ਨਾਲ ਕਰਾਤੀ ਅੱਗੇ ਬਿਮਾਰ ਆ 4 ਕਿੱਲੇ ਮਾਰੂ ਵਾਹਣ ਆਪਾਂ ਨੂੰ ਆ ਗਿਆ ਘਰ ਚੰਗਾ ਉਹਨੂੰ ਦਿੱਤਾ ਤੈਨੂੰ ਕੀ ਦਿੱਤਾ ਸੀਗਾ ਹਜੇ ਵੀ ਆਪਾਂ ਨੂੰ ਆਹ ਸਾਬਾਸੇ ਦਿੰਦੇ ਨੇ ਹੁਣ ਉਹ ਤਾਂ ਹੋਣਾ ਹੀ ਸੀ ਇੱਕ ਦਿਨ ਤੂੰ ਮੈਨੂੰ ਐਂ ਦੱਸ ਚਾਬੀ ਜੀ ਦਾ ਫਾਹਾ ਵੱਢਿਆ ਹੁੰਦਾ ਕਿ ਵਿਆਹਤ ਕਰਕੇ ਆਇਆ ਕੋਈ ਤੂੰ ਨਾਲ ਚੱਕ ਲਿਆ ਆ ਬਾਪੂ ਮੈਂ ਜਾਣ ਜਾਣ ਤੰਗ ਕਰਦਾ ਇਹਨਾਂ ਦੋਨਾਂ ਮਾਵਾਂ ਦੀ ਇਹਨਾਂ ਬਲੱਡ ਵਧੂ ਤੇ ਕਦੀ ਮਰੂਗੀ ਤਾਂ ਜਾਣ ਸੌਖੀ ਹੋਊ ਕਿਉਂ ਪੁੱਤ ਵਾਧੂ ਪੰਗੇ ਲੈਣਾ ਤੂੰ ਟਿੱਕੀ ਟਕਾਈ ਗੱਲ ਕਿਉਂ ਛੇੜਦਾ ਹੋਣਾ ਚਾਰ ਮਨ ਦਾਣੇ ਆਪਣੇ ਹੋ ਜਾਣਗੇ ਨਹੀਂ ਮੈਨੂੰ ਨਹੀਂ ਲੱਗਦਾਗਾ ਵਿਆਹਤਾ ਨਾ ਕਰਿਆ ਕਰ ਛੱਡ ਦੇ ਮੇਰੀ ਗੱਲ ਸੁਣੋ ਬਾਪੂ ਜੀ ਤੁਸੀਂ ਚੁੱਪ ਰਹੋ ਤੁਸੀਂ ਮੇਰੀ ਗੱਲ ਸੁਣਿਓ ਜੀ ਇਹ ਹੁਣ ਜਾਊਗੀ ਤਾਰੇ ਨੂੰ ਲੈ ਕੇ ਉੱਥੇ ਖੇਤ ਮੈਂ ਵੀ ਖੇਤ ਜਾਣਾ ਲੱਸੀ ਪਾਉਣ ਆਪਾਂ ਚੁੱਪ ਚਾਪ ਚਾਬੀ ਉੱਥੇ ਹੀ ਧਰੇ ਆਵਾਂਗੇ ਨਾਲੇ ਆਪਾਂ ਉਹਦੀ ਗੱਲ ਦੇ ਥੱਲੇ ਨਹੀਂ ਲੱਗਦੇ ਮੈਂ ਤਾਂ ਆਪਾਂ ਕਹਿਣਾ ਅਸੀਂ ਰੱਖੇ ਹੋਣਾਗੇ ਸਹੀ ਗੱਲ ਜੇ ਕੱਲ ਨੂੰ ਤਾਰੇ ਨੂੰ ਲੈ ਕੇ ਜਾਣਗੇ ਜਾਂ ਹੁਣ ਜਾਣਗੇ ਤਾਂ ਪਹਿਲੀ ਰੱਖ ਦਾਂਗੇ ਸਾਨੂੰ ਆਹੋ ਆਪਾਂ ਹੁਣੇ ਦੇਖ ਲੈਨੇ ਆਪਾਂ ਜਾਣੇ ਬੱਚਾ ਕੇ ਧਰਿਆ ਨੇ ਚਾਬੀ ਚੱਲ ਤੂੰ ਪਾ ਜੋ ਤਾਂ ਪਹਿਲੇ ਹੀ ਪਾਇਆ ਉਹ ਆਹੋ ਠੀਕ ਚੱਲ ਆਹੋ ਉੱਥੇ ਰੱਖਿਆ ਉਹ ਚਾਬੀ ਹਾਂਜੀ ਸਤਿ ਸ਼੍ਰੀ ਅਕਾਲ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਜਿਹੜੇ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ